PC24 IPTV ਦੇ ਅੱਜ ਦੇ ਪ੍ਰੋਗਰਾਮ ਵਿੱਚ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ ਜੀ। ਮੇਰਾ ਨਾਮ ਹੈ ਜੀ ਪੌਲ ਚੀਮਾ ਤੇ ਅਸੀਂ ਤੁਹਾਡੇ ਨਾਲ ਕੁਝ ਜਾਣਕਾਰੀ ਸਾਂਝੀ ਕਰਾਂਗੇ। ਕੁਝ ਕੁ ਸਾਡੇ ਕੋਲ ਟੌਪਿਕਸ ਅੱਜ ਤੁਹਾਡੇ ਨਾਲ ਡਿਸਕਸ ਕਰਨ ਵਾਲੇ ਹੈਗੇ ਆ। ਲੌਂਗ ਵੀਕਐਂਡ ਚੱਲ ਰਿਹਾ, ਇਹ ਬੜਾ ਲੰਬਾ ਲੌਂਗ ਵੀਕਐਂਡ ਆ ਤੇ ਇਸ ਲਈ ਕਈ ਤਰ੍ਹਾਂ ਦੇ ਜਿਹੜੇ ਡਾਟਾ ਇਨਫੋਰਮੇਸ਼ਨਸ ਹੈਗੀਆਂ ਨੇ ਉਹ ਅਵੇਲੇਬਲ ਨਹੀਂ ਹੋ ਸਕਦੀਆਂ। ਇਸ ਕਰਕੇ ਅਸੀਂ ਕੁਝ ਹੋਰ ਡਾਟਾ ਕੱਢ ਕੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਕੋਈ ਸ਼ਿਰਕਤ ਕਰਨੀ ਚਾਹੋ ਤਾਂ ਸਾਨੂੰ ਤੁਸੀਂ ਟਿਕਟੋਕ ਤੇ WhatsApp ਦੇ ਉੱਤੇ 6647333227 ਸਾਡਾ ਫ਼ੋਨ ਨੰਬਰ ਹੈ, ਉਸ 'ਤੇ ਜਾਂ ਫਿਰ ਤੁਸੀਂ ਜਿਸ ਮੀਡੀਅਮ ਦੇ ਥਰੂ ਇਹ ਪ੍ਰੋਗਰਾਮ ਦੇਖ ਰਹੇ ਹੋ ਉੱਥੋਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਅਸੀਂ ਤੁਹਾਡੇ ਮੈਸੇਜ ਦਾ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਅਸੀਂ ਆਪਣੇ ਫ਼ੋਨ ਦੇ ਨਾਲ ਟਿਕਟੋਕ ਦੀ ਜਿਹੜੀ ਬ੍ਰੌਡਕਾਸਟ ਹੈਗੀ ਆ ਉਹਨੂੰ ਜੋੜ ਲਿਆ, ਸੋ ਸਾਨੂੰ ਸਾਰਾ ਕੁਝ ਦਿਖਦਾ ਰਹੂਗਾ ਕਿ ਤੁਹਾਡੇ ਸੱਜਣਾਂ ਦੇ ਕਿਹੜੇ ਸੁਨੇਹੇ ਆਏ ਆ। ਦੇਖਣ ਵਾਲੇ ਦਰਸ਼ਕਾਂ ਦੇ ਜੀ ਅੱਜ ਜਨਮ ਦਿਨ ਮਨਾਏ ਜਾ ਰਹੇ ਆ, ਸਾਲਗਿਰਾ ਮਨਾਈ ਜਾ ਰਹੀ ਹੈ, ਘਰ 'ਚ ਨਵੇਂ ਆਏ ਬੱਚੇ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ, ਜਾਂ ਫਿਰ ਮਕਾਨ ਦੀ ਕਲੋਜ਼ਿੰਗ ਕਰਾਉਣ ਦੇ ਨਜ਼ਾਰੇ ਲਿੱਤੇ ਜਾ ਰਹੇ ਆ, ਤੇ ਜਾਂ ਫਿਰ ਤੁਸੀਂ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪੋਲਿਸੀ ਲੈ ਕੇ ਆਪਣੇ ਪਰਿਵਾਰ ਦੀ ਜਿਹੜੀ ਸੁਰੱਖਿਆ ਕੀਤੀ ਉਹਦੀਆਂ ਖੁਸ਼ੀਆਂ ਮਨਾ ਰਹੇ ਹੋ, ਤਾਂ ਤੁਹਾਨੂੰ ਸਾਡੇ ਸਾਰੇ ਅਦਾਰੇ ਵੱਲੋਂ ਲੱਖ ਮੁਬਾਰਕਬਾਦ ਹੋਵੇ। ਰੱਬ ਤੁਹਾਨੂੰ ਇੱਦਾਂ ਹੀ ਸਦਬੁੱਧੀ ਦਿੰਦਾ ਰਹੇ ਤੇ ਤੁਸੀਂ ਆਪਣੇ ਚੁਗਿਰਦੇ 'ਚ ਪੋਜ਼ੀਟਿਵਿਟੀ ਅਤੇ ਚੰਗਿਆਈਆਂ ਫੈਲਾਉਂਦੇ ਰਹੋ। ਜਿਹੜੀ ਸਾਡੇ ਕੋਲ ਇੱਥੇ ਇਨਫੋਰਮੇਸ਼ਨ ਹੈਗੀ ਆ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ, ਖਾਸ ਕਰਕੇ ਪੋਪੂਲੇਸ਼ਨ ਦੀ ਸਟੱਡੀ ਅਤੇ ਨਾਲ ਹੀ ਕਿ ਜਿਹੜੀ ਹਾਊਸਿੰਗ ਹੈਗੀ ਆ ਉਹ ਕਿੱਦਾਂ ਚੱਲ ਰਹੀ ਆ ਆਪਣੇ ਓਨਟਾਰੀਓ ਅਤੇ ਕੈਨੇਡਾ ਦੇ ਵਿੱਚ। ਸੋ ਅਸੀਂ ਇਹ ਦੋ ਡਾਟਾ ਜਿਹੜਾ ਤੁਹਾਡੇ ਨਾਲ ਥੋੜ੍ਹੇ ਬਹੁਤੇ ਸਾਂਝੇ ਕਰਨੇ ਚਾਹਾਂਗੇ। ਸੋ ਇਹ ਜਿਹੜੀ ਜਾਣਕਾਰੀ ਹੈ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿਆਂ ਕਿ ਇਹ ਜਿਹੜੀ ਜਾਣਕਾਰੀ ਹੈ ਇਹ ਅਸੀਂ ਜਿਨ੍ਹਾਂ ਸੋਰਸਿਸ ਤੋਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ, ਅਸੀਂ ਅਨਫੋਰਚੂਨੇਟਲੀ ਉਹਨਾਂ ਸੋਰਸਿਸ ਨੂੰ ਕੰਟਰੋਲ ਨਹੀਂ ਕਰਦੇ। ਅਤੇ ਉਹਦਾ ਮਤਲਬ ਇਹ ਹੈ ਕਿ ਜੇ ਕੋਈ ਡਾਟਾ 'ਚ ਕੋਈ ਤਰੁੱਟੀ ਹੈਗੀ ਆ ਅਤੇ ਉਹਨੂੰ ਅਸੀਂ ਅਨਫੋਰਚੂਨੇਟਲੀ ਫਿਕਸ ਨਹੀਂ ਕਰ ਸਕਦੇ। ਉਹ ਥਰਡ ਪਾਰਟੀ ਦਾ ਡੇਟਾ ਅਤੇ ਤੁਹਾਨੂੰ ਉਹ ਐਜ਼ ਸੱਚ ਹੀ ਐਕਸੈਪਟ ਕਰਨਾ ਪੈਣਾ। ਪਰ ਜੇ ਤੁਹਾਨੂੰ ਉਹਦੇ ਬਾਰੇ ਕੋਈ ਸਵਾਲ ਹੈਗਾ ਅਤੇ ਤੁਸੀਂ ਸਾਨੂੰ ਪੁੱਛ ਸਕਦੇ ਹੋ, ਅਸੀਂ ਤੁਹਾਡਾ ਸਵਾਲ ਜਿੰਨਾ ਹੋ ਸਕਿਆ ਕਲੈਰੀਫਾਈ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਜਾਂ ਤੁਸੀਂ ਜਿਹਦੇ ਨਾਲ ਵੀ ਤੁਸੀਂ ਕੰਮਕਾਰ ਕਰਦੇ ਹੋ ਉਹਦੇ ਨਾਲ ਤੁਸੀਂ ਡਿਸਕਸ ਕਰ ਸਕਦੇ ਹੋ ਕਿ ਜੀ ਆਹ ਡਾਟਾ ਬਾਰੇ ਸਾਨੂੰ PC24 IPTV ਤੋਂ ਖਬਰ ਮਿਲੀ ਹੈ ਅਤੇ ਸਾਨੂੰ ਤੁਸੀਂ ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾ ਦਿਓ। ਸੋ ਜਿਹੜਾ ਅਸੀਂ ਤੁਹਾਡੇ ਨਾਲ ਪਹਿਲੀ ਸਕਰੀਨ ਸਾਂਝੀ ਕਰਨ ਲੱਗੇ ਹਾਂ ਜੀ, ਉਹ ਹੈਗੀ ਆ ਓਨਟਾਰੀਓ ਦੀ ਅਤੇ ਕੈਨੇਡਾ ਦੀ ਟੋਟਲ ਪਾਪੂਲੇਸ਼ਨ ਦਾ ਹਿਸਾਬ ਕਿਤਾਬ ਕੀ ਹੈਗਾ। ਤੁਹਾਨੂੰ ਸ਼ਾਇਦ ਕਈਆਂ ਨੂੰ ਪਤਾ ਹੋਏਗਾ, ਪਰ ਜੇ ਨਹੀਂ ਪਤਾ ਤਾਂ ਅਸੀਂ ਖੁਸ਼ ਹਾਂ ਕਿ ਤੁਹਾਡੇ ਨਾਲ ਅਸੀਂ ਇਹ ਡਾਟਾ ਸਾਂਝਾ ਕਰ ਰਹੇ ਹਾਂ। ਸੋ ਇਹ ਜਿਹੜੀ ਫਿਗਰ ਤੁਹਾਡੇ ਸਾਹਮਣੇ ਅਸੀਂ ਰੱਖੀ ਹੈ ਇਸ ਵਕਤ, ਇਹ ਪਾਪੂਲੇਸ਼ਨ ਹੈਗੀ ਹੈ ਕੈਨੇਡਾ ਦੀ 2021 ਅਤੇ 2016 ਦਾ ਡੇਟਾ ਦੋ ਅੱਡੋ-ਅੱਡ ਚਾਰਟ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਕੀਤਾ ਗਿਆ। ਅਤੇ ਤੁਸੀਂ ਨਜ਼ਰ ਮਾਰੋਗੇ ਅਤੇ ਹੰਸ ਭਾਜੀ ਸਤਿ ਸ਼੍ਰੀ ਅਕਾਲ, ਵੈਲਕਮ ਟੂ ਦਾ ਬ੍ਰੌਡਕਾਸਟ ਜੀ। ਹੰਸ ਭਾਜੀ ਸਾਡੇ ਬੜੇ ਪੁਰਾਣੇ ਸ਼ੁਭ ਚਿੰਤਕ ਨੇ ਜੀ, ਬੜੇ ਪੈਰੋਕਾਰ ਦੇ ਤੌਰ 'ਤੇ ਸਾਡੇ ਨਾਲ ਜੁੜੇ ਆ। ਖੁਸ਼ੀ ਇਹ ਸਾਨੂੰ ਹੁੰਦੀ ਹੈ ਉਹਨਾਂ ਦਾ, ਸਾਨੂੰ ਇੱਕ ਮਹਿਕ ਸੋਹਣੀ ਮਿਲਦੀ ਹੈ ਉਹਨਾਂ ਦਾ। ਹੰਸ ਭਾਜੀ ਸਤਿ ਸ਼੍ਰੀ ਅਕਾਲ। ਸੋ 2021 ਦੀ ਪਾਪੂਲੇਸ਼ਨ ਜਿਹੜੀ ਹੈਗੀ ਆ ਉਹ ਇੱਥੇ ਨੰਬਰ ਤਾਂ ਨਹੀਂ ਦਿਖਦੇ, ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ 2021 ਦੀ ਜਿਹੜੀ ਪਾਪੂਲੇਸ਼ਨ ਹੈਗੀ ਆ ਉਹ ਤਕਰੀਬਨ 36,000 ਨੂੰ ਓਵਰਟੇਕ ਕਰ ਚੁੱਕੀ ਆ। ਸੋ ਉਹ ਜਿਹੜੀ ਕਿੱਧਰ ਗਿਆ ਮੇਰਾ ਡਾਟਾ, ਅਨਫੋਰਚੂਨੇਟਲੀ ਸੇਵ ਨਹੀਂ ਕੀਤਾ ਡਾਟਾ, ਇਸ ਕਰਕੇ ਉਹ ਗੜਬੜ ਹੋ ਗਈ ਡਾਟਾ ਦੇ ਵਿੱਚ। ਸੋ ਬਟ ਐਨੀਵੇਜ਼ ਜੀ, ਅਸੀਂ ਜੇ ਗ੍ਰਾਫ ਦੀ ਗੱਲ ਕਰੀਏ ਤਾਂ ਗ੍ਰਾਫ ਉੱਤੇ ਦੇਖੋਗੇ ਕਿ ਇਹ ਕੋਈ 36,000 ਤੋਂ ਉੱਪਰ ਇਹ ਚਲੀ ਗਈ, ਮਿਡ 'ਤੇ ਚਲੀ ਗਈ ਹੈ 36 ਅਤੇ ਉਹਦੇ ਵਿਚਕਾਰ। ਅਤੇ ਦੂਸਰੇ ਪਾਸੇ ਜਿਹੜੀ 2016 ਦੀ ਸੀਗੀ ਉਹ ਕੋਈ 35,000 ਦੇ ਨੇੜੇ ਤੇੜੇ ਇਹ ਪਾਪੂਲੇਸ਼ਨ ਜਿਹੜੀ ਹੈ ਉਹ ਗਈ ਸੀਗੀ।
ਮਤਲਬ ਕੀ ਹੈ ਕਿ 2016 ਤੋਂ 2021 ਦੇ ਵਿੱਚ ਕੋਈ 5.2% ਦਾ ਵਾਧਾ ਹੋਇਆ ਪਾਪੂਲੇਸ਼ਨ ਦੇ, ਕੋਈ ਐਡਾ ਜ਼ਿਆਦਾ ਨਹੀਂ ਹੋਇਆ। 16 ਤੋਂ 22 6 ਸਾਲ ਦਾ, 16 ਤੋਂ 21 5 ਸਾਲ ਦਾ ਡੇਟਾ, ਤੇ 5 ਸਾਲਾਂ ਦੇ ਵਿੱਚ ਇਹ 5.2% ਵਧੀ ਆ। ਹੁਣ ਤੁਸੀਂ ਦੇਖੋਗੇ ਕਿ ਜਿਹੜੀ ਓਨਟਾਰੀਓ ਦੀ ਪਾਪੂਲੇਸ਼ਨ ਹੈਗੀ ਆ ਉਹ ਤਕਰੀਬਨ 5.8% ਦੇ ਆਸ-ਪਾਸ ਇਹ ਵਧੀ ਆ, ਜਿਹੜਾ ਡੇਟਾ ਤੁਹਾਡੇ ਅਸੀਂ ਸਾਹਮਣੇ ਸਕਰੀਨ ਤੇ ਸ਼ੋਅ ਕਰਦੇ ਹਾਂ। ਸੋ ਦੂਸਰੇ ਪਾਸੇ ਜਿਹੜੀਆਂ ਇਹਦੇ 'ਚ ਆਪਣੀਆਂ ਹਾਊਸਿੰਗ ਹੈਗੀ ਆ, ਉਹ ਡੇਟਾ ਕਿੱਦਾਂ ਇਹਨਾਂ ਦਾ ਫਲਕਚੁਏਟ ਕਰਦਾ, ਉਹਦੇ ਬਾਰੇ ਜੇ ਅਸੀਂ ਤੁਹਾਡੇ ਨਾਲ ਜ਼ਿਕਰ ਕਰੀਏ। ਹੰਸ ਭਾਜੀ ਰਹਿਣ ਦਿਓ ਨਾ, ਤੁਸੀਂ ਫੁੱਲ ਸਿੱਟੋ। ਮੈਂ ਤਾਂ ਸੋਚਿਆ ਸੀ ਕਿ ਮੈਂ ਇਹ ਗਿਫਟਿੰਗ ਦਾ ਪ੍ਰੋਗਰਾਮ ਬੰਦ ਕਰ ਦਿੱਤਾ, ਪਰ ਇਹ ਪਤਾ ਨਹੀਂ ਫਿਰ ਚੱਲੀ ਜਾਂਦਾ। ਰਹਿਣ ਦਿਆ ਕਰੋ ਸਰ ਜੀ, ਤੁਹਾਡਾ ਸਾਥ ਵੈਸੇ ਹੀ ਬੜਾ ਕੀਮਤੀ ਹੈ ਸਾਡੇ ਲਈ, ਕਈ ਫੁੱਲਾਂ ਨਾਲੋਂ ਵਧੀਆ ਕੀਮਤੀ ਹੈ। ਤੁਹਾਡੀ ਗੱਲਬਾਤ ਸਾਂਝੀ ਕਰਨੀ ਚਾਹੋ, ਕਿਰਪਾ ਕਰਕੇ ਮੈਸੇਜ ਜ਼ਰੂਰ ਪਾ ਦਿਓ। ਸੋ ਦੂਸਰੇ ਪਾਸੇ ਜਿਹੜਾ ਹਾਊਸਿੰਗ ਦਾ ਡੇਟਾ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਹੁਣ ਇਹ ਜਿਹੜੀ ਪਾਪੂਲੇਸ਼ਨ ਹੈਗੀ ਹੈ ਬੇਸਿਕਲੀ ਓਨਟਾਰੀਓ ਦੀ ਵਰਸਿਸ ਕੈਨੇਡਾ ਦੇ ਨਾਲ, ਇਹ ਤਕਰੀਬਨ 38% ਦੇ ਆਸ-ਪਾਸ ਹੈਗੀ ਆ। 38.45% ਸਾਰੇ ਕੈਨੇਡਾ ਦੀ ਪਾਪੂਲੇਸ਼ਨ ਜਿਹੜੀ ਆ ਉਹ ਯੂਅਰਸ ਟੂ ਡਿਸਕਵਰ ਓਨਟਾਰੀਓ ਦੇ ਵਿੱਚ ਆ, ਫੋਰਟ ਸਾਹਿਬ ਦੇ ਜਿਰਿਸਡਿਕਸ਼ਨ ਦੇ ਵਿੱਚ ਆ। ਸੋ ਬਹੁਤ ਹੀ ਜ਼ਿਆਦਾ ਇੱਥੇ ਆਪਣੇ ਬੰਦੇ ਰਹਿੰਦੇ ਆ। ਜੇ ਅਸੀਂ ਗੱਲ ਕਰੀਏ ਕਿ ਲੈਂਡ ਦਾ ਏਰੀਆ ਕਿੰਨਾ, ਤੇ ਲੈਂਡ ਦੇ ਹਿਸਾਬ ਨਾਲ ਜਿਹੜਾ ਡੇਟਾ ਸਾਡੇ ਕੋਲ ਅਵੇਲੇਬਲ ਹੈਗਾ, ਕੈਨੇਡਾ ਦੇ ਵਿੱਚ ਓਵਰਆਲ ਜਿਹੜੀ ਲੈਂਡ ਹੈਗੀ ਆ, ਜਿਹੜਾ ਸਕੁਅਰ ਕਿਲੋਮੀਟਰ ਏਰੀਆ, ਉਹ ਕੋਈ 8.8 ਮਿਲੀਅਨ ਸਕੁਅਰ ਕਿਲੋਮੀਟਰ ਦੇ ਨੇੜੇ ਆ, ਰਾਊਂਡ ਆਫ ਕਰਕੇ ਦੱਸ ਰਿਹਾ ਜੀ। ਤੇ 8.8 ਮਿਲੀਅਨ ਸਕੁਅਰ ਫੁੱਟ ਦੇ ਨੇੜੇ ਤੇੜੇ ਹੈਗਾ ਜੀ। ਤੇ ਦੂਸਰੇ ਪਾਸੇ ਓਨਟਾਰੀਓ ਦੇ ਵਿੱਚ ਸਿਰਫ ਤੇ ਸਿਰਫ 8,92,411.76 ਹੈ 2021 ਦਾ ਡੇਟਾ। ਹੁਣ ਤੇ ਮੈਨੂੰ ਲੱਗਦਾ ਮਿਲੀਅਨ ਟੱਪ ਗਿਆ ਹੋਣਾ, ਪਰ ਆਪਾਂ ਹੁਣ ਜੋ ਡੇਟਾ ਅਵੇਲੇਬਲ ਆ ਉਹਦੇ ਬਾਰੇ ਹੀ ਅਸੀਂ ਗੱਲਬਾਤ ਕਰ ਸਕਦੇ ਹਾਂ। ਸੋ ਹੁਣ ਦੇਖੋ ਕਿ ਓਵਰਆਲ ਕੈਨੇਡਾ ਦੇ ਵਿੱਚ 1 ਸਕੁਅਰ ਕਿਲੋਮੀਟਰ ਦੇ ਵਿੱਚ 4.2 ਪਰਸਨਸ ਰਹਿੰਦੇ ਆ। ਓਨਟਾਰੀਓ ਦੇ ਵਿੱਚ 15.9% ਬੰਦੇ ਰਹਿੰਦੇ ਆ। ਥੋੜ੍ਹੇ ਆ ਕਿ ਜ਼ਿਆਦਾ, ਇਹ ਤਾਂ ਹੁਣ ਤੁਸੀਂ ਮੈਨੂੰ ਦੱਸੋ ਕਿ ਤੁਹਾਨੂੰ ਕੀ ਲੱਗਦਾ ਕਿ ਜ਼ਿਆਦਾ ਨੇ ਕਿ ਥੋੜ੍ਹੇ ਆ। ਹਲੇ ਵੀ ਕਈ ਕਹਿਣਗੇ ਥੋੜ੍ਹੇ ਆ ਕਿਉਂਕਿ ਬੰਦੇ ਹੋਰ ਚਾਹੀਦੇ ਆ, ਕਈਆਂ ਨੇ ਕਹਿਣਾ ਇਹ ਤਾਂ ਗੱਲ ਹੀ ਕੁਛ ਨਹੀਂ। ਪਰ ਹੁਣ ਤੁਸੀਂ ਦੇਖ ਲਓ ਕਿ ਅਸੀਂ ਸਾਰੇ GTA ਦੇ ਦੁਆਲੇ ਕਿੱਦਾਂ ਭੀੜ ਬਣਾ ਕੇ ਬੈਠੇ ਹਾਂ ਕਿ ਇੰਨਾ ਏਰੀਆ ਹੋਣ ਦੇ ਬਾਵਜੂਦ ਵੀ ਸਿਰਫ 15.9% ਬੰਦੇ ਰਹਿੰਦੇ ਆ। ਮੈਂ ਕਹਿੰਦਾ 30% ਵੀ ਹੋ ਜਾਣ ਤਾਂ ਵੀ ਕੋਈ ਵੱਡੀ ਗੱਲ ਨਹੀਂ ਗੀ। ਸੋ ਏਰੀਆ ਘੱਟ ਆ, ਪਰ ਜਿਹੜੀ ਆਪਣੀ ਪਾਪੂਲੇਸ਼ਨ ਆ ਉਹ 38.45% ਆ ਓਨਟਾਰੀਓ ਦੇ ਵਿੱਚ। ਤੇ ਜਿਹੜੇ ਆਪਣੇ ਡਵੈਲਿੰਗਸ ਨੇ, ਡਵੈਲਿੰਗਸ ਇੱਕ ਉਹ ਏਰੀਆ ਜਿਹਦੇ 'ਚ ਕਿ ਬੰਦਾ ਆਪਣੇ ਇੰਡੀਪੈਂਡੈਂਟ ਡੋਰ ਦੇ ਥਰੂ ਅੰਦਰ ਜਾ ਸਕਦਾ ਬਗੈਰ ਕਿਸੇ ਹੋਰ ਡਵੈਲਿੰਗ ਦੇ ਥਰੂ ਜਾਣ ਦੇ, ਮਤਲਬ ਸਿੱਧਾ ਆਪਣੇ ਘਰ 'ਚ ਵੜ ਸਕਦਾ। ਠੀਕ ਹੈ ਜੀ, ਅਪਾਰਟਮੈਂਟ ਜਿਵੇਂ ਹੈਗੇ ਆ ਕਈ ਬਣੇ ਆ, ਪਰ ਬੰਦਾ ਆਪਣੇ ਅਪਾਰਟਮੈਂਟ ਸਿੱਧਾ ਜਾ ਵੜਦਾ। ਸੋ ਉਹਦੇ ਹਿਸਾਬ ਨਾਲ ਕੈਨੇਡਾ ਦੇ ਵਿੱਚ ਟੋਟਲ ਡਵੈਲਿੰਗ ਜਿਹੜੀਆਂ ਹੈਗੀਆਂ, ਹੁਣ ਯਾਦ ਰੱਖਿਓ ਪਾਪੂਲੇਸ਼ਨ ਕੋਈ 36 ਮਿਲੀਅਨ ਦੇ ਨੇੜੇ ਤੇੜੇ ਆ। ਠੀਕ ਹੈ ਨਾ ਜੀ। ਤੇ ਮਕਾਨ ਜਿਹੜੇ ਹੈਗੇ ਆ, ਡਵੈਲਿੰਗ ਜਿਹੜੀਆਂ ਹੈਗੇ ਨੇ ਕੈਨੇਡਾ ਦੇ ਵਿੱਚ 16 ਮਿਲੀਅਨ 284,235 ਨੇ ਜੀ। 16 ਮਿਲੀਅਨ 284,235 ਡਵੈਲਿੰਗਸ ਕੈਨੇਡਾ ਵਾਈਡ। ਹੁਣ ਇਹਨਾਂ ਦੇ ਸਾਰੇ ਦਾ ਤਾਂ ਮੌਰਗੇਜ ਹੋਣੀ ਨਹੀਂ, ਮੌਰਗੇਜ ਵੀ ਤਕਰੀਬਨ ਕਹਿ ਲਓ ਕਿ ਅੱਧਿਆਂ 'ਤੇ ਹੋਊਗੀ ਜਾਂ ਅੱਧਿਆਂ ਤੋਂ ਘੱਟ 'ਤੇ ਹੋਊਗੀ, ਕਿਉਂਕਿ ਏਜ ਬੜੀ ਪਾਪੂਲੇਸ਼ਨ ਬੜੀ ਏਜਡ ਹੋਈ ਆ, ਅਤੇ ਤਕਰੀਬਨ ਬੜੇ ਮਕਾਨ ਜਿਹੜੇ ਪੇਡ ਅਪ ਵੀ ਹੈਗੇ ਆ। ਸੋ 16 ਮਿਲੀਅਨ 284,235 ਦੇ ਕਰੀਬ 2021 ਦੇ ਵਿੱਚ ਮਕਾਨ ਅਵੇਲੇਬਲ ਸੀਗੇ। ਓਨਟਾਰੀਓ ਦੇ ਵਿੱਚ 5.929 ਮਿਲੀਅਨ ਮਕਾਨ ਹੈਗੇ ਆ।
ਹੁਣ ਜੇ ਤੁਸੀਂ ਇਹਦੀ ਰੇਸ਼ੋ ਕੱਢਣ ਦੀ ਕੋਸ਼ਿਸ਼ ਕਰੋ ਕਿ ਭਾਈ ਇਹ ਜਿਹੜਾ ਕਿੰਨੇ ਪਰਸੈਂਟ ਮਕਾਨ ਜਿਹੜੇ ਆ ਸਾਡੇ ਓਨਟੇਰੀਓ 'ਚ ਹੈਗੇ ਆ ਕੰਪੇਅਰ ਟੂ ਕੈਨੇਡਾ, ਤੇ ਉਹਦਾ ਸਿੰਪਲ ਜਿਹਾ ਫਾਰਮੂਲਾ ਜੀ 592950 ਜ਼ਰਬੇ 16 235 ਤੇ ਇਹ ਤੁਹਾਡਾ ਨਿਕਲ ਕੇ ਆ ਗਿਆ ਜੀ ਕੋਈ 36.4%। ਸੋ 36.4% ਜਿਹੜੇ ਹੈ ਮਕਾਨ ਓਨਟੇਰੀਓ 'ਚ ਹੈਗੇ ਆ, ਡਵੈਲਿੰਗ ਜਿਹੜੀਆਂ ਹੈਗੇ ਨੇ ਓਨਟੇਰੀਓ 'ਚ ਨੇ। ਸੋ ਵੀ ਆਰ ਲਿਟਰਲੀ ਸਿਮਿਲਰ ਇਨ ਟਰਮਸ ਆਫ population 38.45% and number of dwellings again 36 point some percent 36.4%। ਸੋ ਬੜਾ ਇੰਟਰਸਟਿੰਗ ਜਿਹਾ ਨੰਬਰ ਹੈ ਸਾਡੇ ਕੋਲ ਆਇਆ ਹੋਇਆ। ਸੋ ਇਹ ਜਿਹੜਾ ਡੇਟਾ ਹੈਗਾ ਇਹ ਸਟੈਟਸ ਕੈਨੇਡਾ ਦੇ ਵੈਬਸਾਈਟ ਦੇ ਥਰੂ ਅਵੇਲੇਬਲ ਹੈਗਾ, ਤੁਸੀਂ ਇਹਨੂੰ ਜਾ ਕੇ ਦੇਖ ਸਕਦੇ ਹੋ। ਨਵੰਬਰ 15 2023 ਨੂੰ ਇਹ ਡੇਟਾ ਅਪਡੇਟ ਕੀਤਾ ਗਿਆ ਸੀਗਾ, ਤੇ ਇਹਦੇ ਨਾਲ ਹੁਣ ਤੁਸੀਂ ਦੇਖ ਲਓ ਕਿ ਜਗ੍ਹਾ ਤੇ ਬਹੁਤ ਪਈ ਹੈ, ਪਰ ਕਿਉਂਕਿ ਅਸੀਂ ਕਲਸਟਰ ਹੋਏ ਹਾਂ ਇਕਨੋਮਿਕ ਜ਼ੋਨਸ ਦੇ ਆਲੇ ਦੁਆਲੇ ਜਿੱਥੇ ਜੌਬਸ ਜ਼ਿਆਦਾ ਮਿਲਦੀਆਂ, ਇਸੇ ਕਰਕੇ ਸਾਨੂੰ ਇੱਥੇ ਜਿਹੜੀ ਆ ਘਰਾਂ ਦੀ ਕੀਮਤ ਬਹੁਤ ਜ਼ਿਆਦਾ ਦੇਣੀ ਪੈਂਦੀ ਹੈ। ਜੇ ਤੁਸੀਂ ਥੋੜ੍ਹਾ ਜਿਹਾ ਪਰਾਂ ਹੋ ਜਾਓ ਮਕਾਨ ਦੇ ਉੱਤੇ 2 4 6 ਲੱਖ ਜਾ ਦੇਣ ਨਾਲੋਂ ਜੇ ਤੁਸੀਂ ਕੋਈ 2-2.5 ਘੰਟੇ ਅੱਗੇ ਪਿੱਛੇ ਮੂਵ ਕਰ ਜਾਓ ਤੇ ਤੁਹਾਨੂੰ ਜਰਨੀ ਤਾਂ ਜ਼ਰੂਰ ਕਰਨੀ ਪਊਗੀ, ਪਰ ਤੁਸੀਂ ਸ਼ਾਇਦ ਕਿੰਨੇ ਪੈਸੇ ਬਚਾ ਲਓ। ਕਈਆਂ ਤੋਂ ਮੈਂ ਸੁਣਿਆ ਕਿ ਉਹ ਕਹਿੰਦੇ ਭਾਜੀ ਬੈਸਟ ਤਰੀਕਾ ਇਹ ਹੈ ਕਿ ਪਹਿਲਾ ਮਕਾਨ ਤੁਸੀਂ ਦੂਰ ਲੈ ਲਓ ਜਾਂ ਇਨਵੈਸਟ ਦੂਰ ਕਰ ਲਓ, ਜਦੋਂ ਉਹਦੀ ਕੀਮਤ ਥੋੜ੍ਹੀ ਬਹੁਤੀ ਵਧੇ ਤਾਂ ਨੇੜੇ ਆਉਣਾ ਸ਼ੁਰੂ ਕਰ ਦਿਓ। ਲੈਟਸ ਸੇ ਕਿ ਤੁਸੀਂ 4 ਘੰਟੇ ਦੂਰ ਪ੍ਰਾਪਰਟੀ ਲਿੱਤੀ ਹੈ, ਪਰ ਰਹਿੰਦੇ ਤੁਸੀਂ ਇੱਥੇ ਹੋ, ਉਹਨੂੰ ਰੈਂਟ 'ਤੇ ਚੜਾਇਆ, ਉੱਥੋਂ ਤੁਸੀਂ ਵੇਚੀ 2-5 ਸਾਲਾਂ ਬਾਅਦ ਨੇੜੇ ਆ ਗਏ, ਥੋੜ੍ਹਾ ਜਿਹਾ ਫਿਰ ਨੇੜੇ ਆ ਗਏ। ਸੋ ਸਟੈਪ ਬਾਏ ਸਟੈਪ, ਕਿਉਂਕਿ ਪ੍ਰਾਪਰਟੀ ਹਰ ਥਾਂ 'ਤੇ ਇੱਕੋ ਜਿਹੀ ਨਹੀਂ ਵੱਧਦੀ। ਜੇ ਤੁਹਾਨੂੰ ਕਹਿੰਦੇ ਆ ਕਿ ਤੁਸੀਂ 4 ਘੰਟੇ ਦੂਰ ਚਲੇ ਜਾਓ ਪ੍ਰਾਪਰਟੀ ਸਸਤੀਆਂ ਮਿਲਣੀ ਹੈ, ਤੇ ਉਹਨਾਂ ਦੀ ਜਿਹੜੀ ਐਪਰੀਸ਼ੀਏਸ਼ਨ ਵੀ ਹੈਗੀ ਆ ਉਹ ਵੀ ਟੋਰਾਂਟੋ ਵਰਗੀ ਤੇ ਨਹੀਂ ਹੋਣੀ, 0.5% ਵੱਧ ਜੂਗੀ, 1% ਵੱਧ ਜੂਗੀ। ਮੈਂ ਇੱਕ ਬਾਲ ਪਾਰਕ ਨੰਬਰ ਲੈ ਰਿਹਾ, ਡੋਂਟ ਕੋਟ ਮੀ ਔਨ ਦੋਜ਼ ਨੰਬਰ, ਮੈਂ ਤੁਹਾਨੂੰ ਇੱਕ ਸਿਰਫ ਆਈਡੀਆ ਦੇਣ ਦੀ ਕੋਸ਼ਿਸ਼ ਕਰਦਾ ਕਿ ਪ੍ਰਾਪਰਟੀ ਦੇ ਰੇਟ ਜਿਹੜੇ ਆ ਕਨਵੀਨੀਅੰਸ ਦੇ ਹਿਸਾਬ ਨਾਲ ਵਧਾਏ ਜਾਂਦੇ। ਲੋਕਾਂ ਨੂੰ ਪਤਾ ਕਿ ਭਾਈ ਇਹਨੂੰ ਹੁਣ ਇੱਥੇ ਜ਼ਰੂਰਤ ਆ, ਜਿੱਥੇ ਜ਼ਰੂਰਤ ਆ ਉੱਥੇ ਤੁਹਾਨੂੰ ਹਮੇਸ਼ਾ ਜ਼ਿਆਦਾ ਕੀਮਤ ਦੇ ਕੇ ਅੱਗੇ ਜਾਣਾ ਪੈਣਾ, ਅਦਰਵਾਈਜ਼ ਗੱਡੀ ਨਹੀਂ ਚੱਲਦੀ। ਅੱਜ ਇੱਕ ਬੜੀ ਮਾੜੀ ਖਬਰ ਸਾਡੇ ਸਾਹਮਣੇ ਆਈ ਹੈ, ਮੈਂ ਮਾफ़ ਕਰੋ ਮੇਰੇ ਦਿਮਾਗ 'ਚ ਅਚਾਨਕ ਆ ਗਈ। ਉਹ ਜਿਹੜੀ ਖਬਰ ਆ ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੂੰਗਾ ਕਿ ਹੁਣ ਇਹ ਦੇਖਿਆ ਗਿਆ ਪਿੱਛੇ ਇਹਦੇ 'ਚ ਵੀਡੀਓ ਇੱਕ ਦੇਖੀ ਅਸੀਂ ਟਿਕਟੋਕ ਦੇ ਉੱਤੇ ਕਿ ਕਿਸੇ ਨੇ ਕੋਈ ਆਪਣੀ 10 ਸਾਲਾਂ ਦੀ ਬੱਚੀ ਵਾਸਤੇ ਕੇਕ ਮੰਗਾਇਆ, ਤੇ ਬੱਚੀ ਦੀ ਵੀਡੀਓ ਵੀ ਹੈਗੀ ਆ ਕੇਕ ਇੰਜੋਏ ਕਰਦਿਆਂ ਦੀ, ਤੇ ਉਹ ਜਿਹੜਾ ਕੇਕ ਸੀਗਾ ਔਨਲਾਈਨ ਆਰਡਰ ਕਰਕੇ ਮੰਗਾਇਆ ਗਿਆ ਸੀਗਾ, ਤੇ ਉਹ ਜ਼ਹਿਰੀਲਾ ਕੇਕ ਸੀਗਾ, ਤੇ ਜਨਮ ਦਿਨ ਵਾਲੇ ਦਿਨ ਹੀ ਉਹ ਕੁੜੀ ਛੋਟੀ ਜਿਹੀ ਦੀ ਮੌਤ ਹੋ ਗਈ, ਤੇ ਪਰਿਵਾਰ ਦੇ ਬਾਕੀ ਜਿਹੜੇ ਜੀ ਆ ਉਹ ਵੀ ਮਤਲਬ ਹਸਪਤਾਲ ਦਾਖਲ ਆ, ਉਹਨਾਂ ਦੇ ਵੀ ਜਿਹੜੀ ਹਾਲਾਤ ਹੈਗੇ ਆ ਬੜੇ ਕ੍ਰਿਟੀਕਲ ਹੋ ਗਏ। ਹੁਣ ਔਨਲਾਈਨ ਆਰਡਰ ਕੀਤਾ, ਕਿਸੇ ਨੂੰ ਕੀ ਪਤਾ ਹੁੰਦਾ ਕਿ ਮੌਤ ਜਿਹੜੀ ਹੈ ਕਿਹੜੇ ਰੂਪ ਨਾਲ ਤੁਹਾਡੇ ਘਰ ਆ ਜਾਂਦੀ ਹੈ। ਕੀ ਇਹਦਾ ਮਤਲਬ ਇਹ ਹੈ ਕਿ ਹੁਣ ਅਸੀਂ ਜਿਹੜੇ ਕੇਕਸ ਵਗੈਰਾ ਨੇ ਉਹ ਵੀ ਬਾਹਰੋਂ ਲੈਣ ਦੀ ਬਜਾਏ ਘਰ ਹੀ ਬਣਾਉਣੇ ਸ਼ੁਰੂ ਕਰ ਦਿੱਤੇ। ਆਈਸੋਲੇਟਿਡ ਕੇਸ ਆ, ਕੈਨ ਨਾਟ ਬੀ ਜਨਰਲਾਈਜ਼ਡ, ਪਰ ਇੱਕ ਬੜੀ ਤਕਲੀਫ ਵਾਲੀ ਗੱਲ ਹੈ ਕਿ ਮੈਂ ਉਹ ਕੁੜੀ ਦੀ ਵੀਡੀਓ ਦੇਖੀ, ਉਹਦੇ ਚਿਹਰੇ 'ਤੇ ਬੜੀ ਖੁਸ਼ੀਆਂ ਅਤੇ ਖੇੜੇ ਦਿਖ ਰਹੇ ਸੀਗੇ, ਉਹਨੂੰ ਕੇਕ ਖਵਾ ਰਹੇ ਸਾਰੇ ਜਾਣੇ, ਨਿੱਕੇ ਨਿੱਕੇ ਪੀਸ ਜਿਵੇਂ ਅਸੀਂ ਆਮ ਹੀ ਖਵਾਉਂਦੇ ਹਾਂ, ਐਂਡ ਸ਼ੀ ਡਾਈਡ ਲੇਟਰ ਔਨ। ਵਾਟ ਏ ਟ੍ਰੈਜਡੀ। ਬੱਚਿਆਂ ਦਾ ਜਨਮ ਦਿਨ ਮਨਾਉਂਦੇ ਹੋਏ ਪੇਰੈਂਟਸ ਜਿਹੜੇ ਹੈ ਉਹ ਵੀ ਬਿਮਾਰ ਬਹੁਤ ਬੁਰੀ ਤਰ੍ਹਾਂ ਹੋ ਗਏ ਹੈ, ਅਤੇ ਇਹ ਜਿਹੜਾ ਸਦਮਾ ਹੈ ਜਿੱਦਣ ਜਨਮ ਦਿਨ ਆ ਉਦੋਂ ਹੀ ਮਰਨ ਦਿਨ ਆ, ਸਭ ਤੋਂ ਔਖਾ ਇੱਕ ਪੇਰੈਂਟਸ ਵਾਸਤੇ। ਅਸੀਂ ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਅੱਗੇ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਦਾਤਾ, ਅਤੇ ਉਹ ਜਿਹੜੀ ਰੂਹ
ਜਿੰਨਾ ਕੁ ਉਹਦਾ ਸਾਥ ਲਿਖਿਆ ਸੀ ਉਹਨਾਂ ਦੇ ਨਾਲ, ਹੁਣ ਅਕਾਲ ਪੁਰਖ ਤੇ ਚਰਨੀ ਜਾ ਲੱਗੀ ਹੈ ਤੇ ਵਾਹਿਗੁਰੂ ਉਹਨੂੰ ਆਪਣੇ ਚਰਨੀ ਰੱਖੇ ਤੇ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਪੇਰੈਂਟਸ ਨੂੰ ਵੀ ਸ਼ਾਂਤੀ ਮਿਲੇ ਤਾਂ ਕਿ ਅੱਗੇ ਲੰਘ ਸਕਣ। ਬਹੁਤ ਹੀ ਟ੍ਰੈਜਿਕ ਦੁਖਦਾਈ ਘਟਨਾ, ਮੇਰੇ ਤੋਂ ਰਿਹਾ ਨਹੀਂ ਗਿਆ ਇਹ ਜ਼ਿਕਰ ਕਰਦੇ ਕਰਦੇ। ਸੋ ਅਸੀਂ ਜਿਹੜੀ ਤੁਹਾਡੇ ਨਾਲ ਗੱਲ ਕੀਤੀ ਹੈ ਇਹ ਸਟੈਟਸ ਦੀ, ਕਿ ਜਿਹੜੇ ਮਕਾਨ ਹੈਗੇ ਆ ਉਹ ਜ਼ਿਆਦਾ ਨੇ। ਸੌਰੀ, ਓਨਟੇਰੀਓ ਦੇ ਵਿੱਚ 36.4% ਸਾਰੇ ਕੈਨੇਡਾ ਦੇ ਮਕਾਨ ਹੈਗੇ ਆ, 36.4, ਜਦ ਕਿ ਕੈਨੇਡਾ ਦੇ ਵਿੱਚ ਜਿਹੜੇ ਟੋਟਲ ਹੈਗੇ ਆ ਉਹ 16 ਕੁ ਮਿਲੀਅਨ ਦੇ ਨੇੜੇ ਤਲੇ ਆ। ਉਹਦਾ ਜਿਹੜਾ ਗ੍ਰਾਫ ਸੀਗਾ ਆਹ ਵਾਲਾ ਸੀਗਾ ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਸੀ, ਪਰ ਥੋੜ੍ਹਾ ਦਿਮਾਗ ਬੱਚੀ ਵੱਲ ਜਾਣ ਕਰਕੇ ਸਾਡੇ ਦਿਮਾਗ 'ਚੋਂ ਨਿਕਲ ਗਿਆ। ਸੋ ਇਹਦੇ 'ਚ ਯੂਜੂਅਲ ਰੈਜ਼ੀਡੈਂਟ ਆਕੂਪਾਈਡ ਪ੍ਰਾਈਵੇਟ ਡਿਵੈਲਿੰਗਸ ਦਾ ਜਿਹੜਾ ਚਾਰਟ ਆ ਉਹ ਰਾਈਟ ਸਾਈਡ 'ਤੇ ਹੈ, ਜਿਹੜਾ ਟੋਟਲ ਪ੍ਰਾਈਵੇਟ ਡਿਵੈਲਿੰਗ ਹੈਗੀ ਆ ਉਹ ਲੈਫਟ ਸਾਈਡ ਦੇ ਉੱਤੇ ਹੈਗਾ। ਸੋ ਤੁਸੀਂ ਦੇਖੋਗੇ ਕਿ ਇਹ ਜਿਹੜੇ ਗ੍ਰਾਫਸ ਹੈਗੇ ਆ ਓਨਟੇਰੀਓ ਦੇ ਤੇ ਉਹਦੇ ਵੈਰੀ ਸਿਮਿਲਰ ਹੈਗੇ। ਜਿਹੜਾ ਅਸੀਂ ਪਹਿਲਾਂ ਚਾਰਟ ਤੁਹਾਡੇ ਨਾਲ ਡਿਸਕਸ ਕੀਤਾ ਸੀਗਾ ਉਹ ਤੁਹਾਡੇ ਸਾਹਮਣੇ ਅਸੀਂ ਫੇਰ ਰੱਖ ਦਿੰਦੇ ਹਾਂ, ਦੇਖ ਲਓ, ਤੁਸੀਂ ਉਹਨੂੰ ਨਜ਼ਰ ਮਾਰ ਸਕਦੇ ਹੋ। ਦੇ ਆਰ ਕੁਆਇਟ ਸਿਮਿਲਰ। ਸੋ ਸਾਡੀ ਜਿਹੜੀ ਰੇਸ਼ੋ ਹੈਗੀ ਮੋਰੋਲੈਸ ਉਹ ਸਿਮਿਲਰ ਹੀ ਹੈਗੀ ਆ। ਸੋ ਇਹ ਡੇਟਾ ਜਿਹੜਾ ਸਟੈਟਿਸਟਿਕ ਕੈਨੇਡਾ ਵੱਲੋਂ 2023 ਦਾ ਅਪਡੇਟ ਕੀਤਾ ਡੇਟਾ, ਪਰ ਇਹ ਹੈਗਾ 2016 ਤੋਂ ਲੈ ਕੇ 2021 ਤੱਕ। ਤੁਸੀਂ ਇਹਦੇ 'ਚ ਕੋਈ ਹੋਰ ਪ੍ਰੋਵਿੰਸ ਪਾ ਕੇ ਇਹਦਾ ਐਨਾਲਿਸਿਸ ਕਰ ਸਕਦੇ ਹੋ ਐਂਡ ਇਟ ਵਿਲ ਗਿਵ ਯੂ ਫॉर ਐਵਰੀ ਪਰਟੀਕੂਲਰ ਪ੍ਰੋਵਿੰਸ। ਸਿਰਫ ਤੁਹਾਨੂੰ ਦੇਖਣਾ ਪੈਣਾ ਕਿ ਜਾਣਾ ਕਿੱਥੇ ਦੇਖਣ ਲਈ। ਦੈਟਸ ਆਲ ਯੂ ਹੈਵ ਟੂ ਡੂ, ਨਥਿੰਗ ਮੋਰ ਦੈਨ ਦੈਟ। ਇਟ ਇਜ਼ ਪ੍ਰੈਟੀ ਸਿੰਪਲ ਐਂਡ ਸਟ੍ਰੇਟ ਫਾਰਵਰਡ। ਸੋ ਆਈ ਹੋਪ ਯੂ ਲਾਈਕ ਦਿਸ ਡੇਟਾ। ਸਾਨੂੰ ਤੁਹਾਡੀ ਜਿਹੜੀ ਇਨਪੁਟ ਚਾਹੀਦੀ ਹੁੰਦੀ ਆ, ਕਿਰਪਾ ਕਰਕੇ ਜ਼ਰੂਰ ਤੁਸੀਂ ਸਾਡੀ ਮਦਦ ਕਰਿਆ ਕਰੋ। ਸਾਡੇ ਪ੍ਰੋਗਰਾਮ ਨੂੰ ਰੋਚਕ ਬਣਾਉਣ ਲਈ ਤੁਹਾਡੇ ਤੋਂ ਸਿਵਾ ਹੋਰ ਕੋਈ ਵਧੀਆ ਫੀਡਬੈਕ ਨਹੀਂ ਦੇ ਸਕਦਾ। ਚੰਗੀ ਮਾੜੀ ਸਾਨੂੰ ਫੀਡਬੈਕ ਦਿਓ, ਪਰ ਇੱਕ ਗੱਲ ਦਾ ਧਿਆਨ ਰੱਖਿਓ ਕਿ ਕੋਈ ਗੰਦੀ ਲੈਂਗੁਏਜ ਨਾ ਵਰਤਿਓ। ਤੇ ਸਾਨੂੰ ਮੁਸ਼ਕਿਲ ਹੋ ਜਾਂਦੀ ਹੈ ਗੰਦੀ ਲੈਂਗੁਏਜ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸਾਡੇ ਚੈਨਲ 'ਤੇ ਕੋਈ ਕਹੇ ਜੀ ਇਹਦੇ ਚੈਨਲ 'ਤੇ ਤਾਂ ਲੱਚਰ ਕਮੈਂਟ ਹੀ ਆਉਂਦੇ ਆ। ਨਹੀਂ ਦੇਣਾ ਚਾਹੁੰਦੇ, ਕੋਈ ਗੱਲ ਨਹੀਂ, ਪਰ ਜੇ ਦਿੰਦੇ ਹੋ ਨੈਗੇਟਿਵ ਕਮੈਂਟ ਵੀ ਦੇਣਾ ਇੱਕ ਚੰਗੇ ਭਾਵ ਨਾਲ ਦਿਓ, ਸਾਨੂੰ ਸੁਧਾਰਨ ਦੇ ਹਿਸਾਬ ਨਾਲ ਨਾ ਦਿਓ, ਸਾਨੂੰ ਸੁਧਾਰਨ ਦੇ ਹਿਸਾਬ ਨਾਲ ਦਿਓ, ਨਾ ਕਿ ਕੋਈ ਫਜ਼ੂਲ 'ਚ ਜਿਹਨੂੰ ਟਰੋਲਿੰਗ ਕਹਿੰਦੇ ਆ ਉਹਦੇ ਹਿਸਾਬ ਨਾਲ ਦਿਓ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਇਸ ਗੱਲ ਨੂੰ ਸਮਝਣ ਦਾ। ਪਿੱਛੇ ਜੇ ਬੜੀਆਂ ਗੱਲਾਂ ਹੋਈਆਂ ਕਿ ਇੰਡੀਜਨਸ ਲੋਕਾਂ ਦੇ ਉੱਤੇ ਬਹੁਤ ਗੱਲਾਂ ਹੋਈਆਂ, ਇੰਡੀਜਨਸ ਦੇ ਬਾਰੇ ਜਾਣਕਾਰੀ ਵੀ ਦੇਣ ਦੀ ਕੋਸ਼ਿਸ਼ ਕੀਤੀ। ਜਿਹੜੀ ਇਹਨਾਂ ਨਾਲ ਐਟਰੋਸਿਟੀਜ਼ ਹੋਈਆਂ ਸੀਗੀਆਂ ਉਹ ਪੁਰਾਣੇ ਜ਼ਮਾਨੇ, ਉਹਦੇ ਵਾਸਤੇ ਸਰਕਾਰਾਂ ਨੇ ਮਾਫੀਆਂ ਮੰਗੀਆਂ, ਇਵੈਂਟਸ ਆਰਗੇਨਾਈਜ਼ ਕੀਤੇ ਗਏ, ਔਰੇਂਜ ਸ਼ਰਟ ਡੇ ਵੀ ਮਨਾਇਆ ਗਿਆ, ਇੱਕ ਇੰਡੀਜਨਸ ਬੱਚੇ ਦੀ ਯਾਦ ਦੇ ਵਿੱਚ ਰੱਖਿਆ ਗਿਆ। ਹੁਣ ਤਕਰੀਬਨ ਹਰ ਸਾਲ ਹੀ ਮਨਾਇਆ ਜਾਂਦਾ। ਸੋ ਇਹਦੇ ਚੱਲਦੇ ਅਸੀਂ ਸੋਚਿਆ ਕਿ ਇੰਡੀਜਨਸ ਵਿਕਟਮ ਬਾਰੇ ਕਿਉਂ ਨਾ ਗੱਲ ਕੀਤੀ ਜਾਏ। ਉਹ ਵਿਕਟਮ ਜਿਹੜੇ ਕਿ ਹੋਮਿਸਾਈਡ ਦਾ ਸ਼ਿਕਾਰ ਹੋਏ ਆ। ਡੇਟਾ ਜਿਹੜਾ ਮਾਰਚ 28 2024 ਨੂੰ ਅਪਡੇਟ ਕੀਤਾ ਗਿਆ, ਪਰ ਇਹ ਡੇਟਾ ਬਿਲੋਂਗ ਕਰਦਾ 2022 ਨੂੰ। ਮੈਨੂੰ ਕਦੇ ਸਮਝ ਨਹੀਂ ਆਉਂਦਾ ਕਿ ਜਿਹੜਾ 2022 ਦਾ ਡੇਟਾ ਉਹ 2024 ਦੇ ਵਿੱਚ ਕਿੱਦਾਂ ਅਪਡੇਟ ਕੀਤਾ ਜਾਂਦਾ। ਸੋ ਮੇਬੀ ਸਮ ਟਾਈਮ ਵੀ ਵਿਲ ਆਸਕ ਸਮਵਨ ਹੂ ਨੋਜ਼। ਸੋ ਮੈਂ ਤੁਹਾਨੂੰ ਦੱਸਦਾ ਜਿਹੜੇ ਇਹਦੇ 'ਚ ਕੋਈ ਕੁਛ ਐਨੈਕਡੋਟਸ ਹੈਗੇ ਆ ਕਿ ਜਿਹੜੀ ਇਨਫੋਰਮੇਸ਼ਨ ਹੈਗੀ ਆ ਔਨ ਇੰਡੀਜਨਸ or non-indigenous identity is considered available when a police service indicates that the victim is First Nations, Métis, Inuit or Inuit, indigenous but from an unknown identity group, or non-indigenous. Indigenous includes those identified by police as First Nations persons, either status or non-status, Métis, Inuit, or an indigenous person whose indigenous group is unknown. The gender of 3 indigenous victims was unknown, is indicated by police services when the gender of the victims cannot be determined. The method used to commit homicide was unknown for 6 indigenous victims. Includes strangulation, suffocation, drowning, drug overdose,
poisoning or lethal injections, abusive head trauma, and motor vehicle impact or collision. A victim is considered to be a missing person if an active missing persons report for the victim was filed with any police service at the time of their death. ਇਹ ਜਿਹੜਾ ਸੋਰਸ ਹੈ ਸਟੈਟਿਸਟਿਕਸ ਕੈਨੇਡਾ ਹੈਗਾ ਜੀ, ਕੈਨੇਡੀਅਨ ਸੈਂਟਰ ਫॉर ਜਸਟਿਸ ਐਂਡ ਕਮਿਊਨਿਟੀ ਸੇਫਟੀ ਸਟੈਟਿਸਟਿਕਸ ਹੋਮਿਸਾਈਡ ਸਰਵੇ 2022, copyright His Majesty the King in Right of Canada as represented by Minister of Industry 2024. So 2022 ਦੇ ਵਿੱਚ 849 ਪੁਲਿਸ ਰਿਪੋਰਟਡ ਹੋਮਿਸਾਈਡ ਵਿਕਟਮ for whom information on indigenous or non-indigenous identity was available. 225, 27% were identified as indigenous. So ਇਹ ਜਿਹੜੇ 225 ਜਿਹੜੇ ਕਿ 27% of 849 ਪੁਲਿਸ ਰਿਪੋਰਟਡ ਹੋਮਿਸਾਈਡ ਵਿਕਟਮ ਸੀਗੇ, ਉਹਨਾਂ ਦੇ ਵਿੱਚੋਂ 27% ਇੰਡੀਜਨਸ ਆਈਡੈਂਟੀਫਾਈ ਕੀਤੇ ਗਏ। 156 ਜਿਹੜੇ ਹੈਗੇ ਆ ਉਹ ਫਸਟ ਨੇਸ਼ਨਸ ਪੀਪਲ ਦੱਸੇ ਗਏ ਆ। ਮੈਥੀਜ਼ 6% 6 ਦੱਸੇ ਗਏ ਆ। ਇਨੂਇਟ 9 ਦੱਸੇ ਗਏ ਆ। ਇੰਡੀਜਨਸ ਗਰੁੱਪ ਜਿਹੜੇ ਆ ਜਿਨ੍ਹਾਂ ਬਾਰੇ ਪਤਾ ਨਹੀਂ ਗਾ ਲੱਗਾ ਕਿਉਂਕਿ ਕਿਸੇ ਨਾਲ ਐਫੀਲੀਏਟਡ ਨਹੀਂ ਸੀਗੇ, ਉਹ 54 ਆ। ਸੋ ਫਸਟ ਨੇਸ਼ਨ ਪੀਪਲ ਦਾ ਨੰਬਰ ਜਿਹੜਾ 156 ਸਭ ਤੋਂ ਜ਼ਿਆਦਾ, ਫੋਲੋਡ ਬਾਏ ਇੰਡੀਜਨਸ ਗਰੁੱਪ ਵਿਚ ਆਰ ਅਨਨੋਨ। ਓਨਟਾਰੀਓ ਦੇ ਵਿੱਚ ਜਿਹੜਾ ਹੋਮਿਸਾਈਡ ਰੇਟ ਪਰ 100,000 ਨਾਨ ਇੰਡੀਜਨਸ ਪਾਪੂਲੇਸ਼ਨ ਹੈ ਉਹ ਦੱਸਿਆ ਗਿਆ। ਤੇ ਦੂਸਰੇ ਪਾਸੇ ਦੱਸਿਆ ਗਿਆ ਕਿ ਹੋਮਿਸਾਈਡ ਰੇਟ ਪਰ 100,000 ਓਨਟਾਰੀਓ ਦੇ ਵਿੱਚ ਕਿੰਨੇ ਹੋਏ। ਓਨਟਾਰੀਓ ਦੇ ਵਿੱਚ 1 ਲੱਖ ਬੰਦੇ ਦੇ ਪਿੱਛੇ 6.85 ਪਰਸਨ ਜਿਹੜੇ ਹੈਗੇ ਆ ਉਹ ਇੰਡੀਜਨਸ ਦੱਸੇ ਗਏ ਆ। 1.67% ਹੋਮਿਸਾਈਡ ਰੇਟ ਪਰ 100,000 ਨਾਨ ਇੰਡੀਜਨਸ ਪਾਪੂਲੇਸ਼ਨ। ਸੋ ਪਹਿਲੀ ਗੱਲ ਤਾਂ ਹੈ ਕਿ 1 ਲੱਖ ਇੰਡੀਜਨਸ ਬੰਦਿਆਂ ਦੇ ਪਿੱਛੇ ਕਿੰਨੇ ਹੋਮਿਸਾਈਡ ਹੋਏ ਆ, ਉਹ ਹੈਗੇ 6.8%, 6.855%। ਤੇ ਨਾਨ ਇੰਡੀਜਨਸ ਪਾਪੂਲੇਸ਼ਨ ਦੇ ਕੰਪੈਰੇਟਿਵ ਇੰਡੀਜਨਸ ਬੰਦਿਆਂ ਦੇ ਕਿੰਨੇ ਹੋਮਿਸਾਈਡ ਹੋਏ, ਉਹ ਹੈਗਾ 1.67 ਇਨ ਓਨਟਾਰੀਓ। ਜੇ ਅਸੀਂ ਇਸ ਇਨਫੋਰਮੇਸ਼ਨ ਨੂੰ ਐਕਸਪੈਂਡ ਕਰੀਏ ਤੇ BC ਦੇ ਵਿੱਚ ਵਰਸਿਸ ਇੰਡੀਜਨਸ ਜਿਹੜੇ ਪਾਪੂਲੇਸ਼ਨ ਹੈਗੀ ਆ 8.23 ਦਾ ਨੰਬਰ ਆ, ਤੇ ਵਰਸਿਸ ਨਾਨ ਇੰਡੀਜਨਸ ਗਰੁੱਪ 2.50 ਦਾ ਨੰਬਰ ਆ। ਸੋ ਇਹ ਮਤਲਬ ਬੜੇ ਕਹਿੰਦੇ ਆ ਸਟੈਗਰਿੰਗ ਨੰਬਰਸ ਹੈਗੇ ਆ। ਇਹਦੇ 'ਚ ਹੁਣ ਸਾਨੂੰ ਕੋਲ ਇਹ ਨਹੀਂ ਆ ਕਿ ਜਿਹੜੇ ਘੱਟ ਤੋਂ ਘੱਟ ਜਿਹੜੇ ਨੰਬਰ ਸਾਡੇ ਸਾਹਮਣੇ ਆ, ਮਾਫ ਕਰਨਾ, ਉਹ ਹੈਗਾ ਜੀ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ, ਜਿੱਥੇ ਕਿ ਕਿਸੇ ਇੰਡੀਜਨਸ ਬੰਦੇ ਦਾ ਕਤਲ ਨਹੀਂ ਹੋਇਆ। ਨਿਊ ਫਾਊਂਡਲੈਂਡ ਐਂਡ ਲੇਬਰਾਡੋਰ ਦੇ ਵਿੱਚ ਵੀ ਬਹੁਤ ਘੱਟ ਨੰਬਰ ਆ। ਫਿਰ ਘੱਟ ਨੰਬਰ ਆਉਂਦਾ ਸਾਡਾ ਨੋਵਾ ਸਕੋਸ਼ੀਆ ਦੇ ਵਿੱਚ। ਸੋ ਥੀਜ਼ ਆਰ ਪਲੇਸਿਸ ਵੇਅਰ ਦੇਰ ਇਜ਼ ਲਿਟਰਲੀ ਜ਼ੀਰੋ homicide of the indigenous population. So ਜਿਹੜੇ ਇੰਡੀਜਨਸ ਹੋਮਿਸਾਈਡ ਵਿਕਟਮਸ ਹੈਗੇ ਆ, ਜਿਵੇਂ ਮੈਂ ਪਹਿਲਾਂ ਦੱਸਿਆ 156 ਸਭ ਤੋਂ ਜ਼ਿਆਦਾ ਹਾਈ ਨੰਬਰ ਇਹਨਾਂ ਦਾ ਸੀਗਾ। ਇਹਨਾਂ ਦੇ ਵਿੱਚ ਲੜਕੀਆਂ, ਨੰਬਰ ਆਫ ਵੂਮਨ ਐਂਡ ਗਰਲਸ, ਉਹਦਾ ਨੰਬਰ ਕੀ ਹੈ, ਨੰਬਰ ਆਫ ਮੈਨਸ ਐਂਡ ਬॉयਜ਼, ਉਹਦਾ ਨੰਬਰ ਕੀ ਹੈ। ਹੁਣ ਫਸਟ ਨੇਸ਼ਨ ਦੇ ਵਿੱਚ 114 ਤੇ ਬੰਦੇ ਜਾਂ ਲੜਕੇ ਸੀ ਜਿਨ੍ਹਾਂ ਦਾ ਹੋਮਿਸਾਈਡ ਕੀਤਾ ਗਿਆ। ਸਿਰਫ 39 ਜਿਹੜੀਆਂ ਸੀਗੀਆਂ ਉਹ ਗਰਲ ਸੀਗੀਆਂ ਜਾਂ ਵੂਮਨ ਸੀਗੀਆਂ। ਮੈਥੀ ਔਰ ਇਨੂਇਟ ਦੇ ਵਿੱਚ 11 ਬੰਦੇ, 4 ਗਰਲਸ ਜਾਂ ਫੀਮੇਲ ਕਹਿ ਲਈਏ ਆਪਾਂ ਉਹਨਾਂ ਨੂੰ। ਤੇ ਇੰਡੀਜਨਸ ਗਰੁੱਪ ਜਿਹੜੇ ਅਨਨੋਨ ਹੈਗੇ ਟੋਟਲ ਨੰਬਰ 54 ਸੀ, ਉਹਨਾਂ ਦੇ ਵਿੱਚੋਂ 44 ਜਿਹੜੇ ਆ ਉਹ ਮੇਲ ਸੀਗੇ, 10 ਫੀਮੇਲ ਸੀਗੇ। ਨੋਨ ਇੰਡੀਜਨਸ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ 475 ਮੇਲ ਸੀਗੇ, 144 ਜਿਹੜੇ ਆ ਉਹ ਫੀਮੇਲ ਸੀਗੇ। ਤੁਹਾਨੂੰ ਯਾਦ ਹੋਣਾ ਕਿ ਅਸੀਂ 849 ਟੋਟਲ ਦੱਸਿਆ ਹੋਮਿਸਾਈਡ। ਸੋ ਉਹਦੇ 'ਚੋਂ ਜਿਹੜੇ ਰਿਮੇਨਿੰਗ ਸੀਗੇ
225 ਤੋਂ ਬਾਅਦ ਉਹਦੇ ਚੋਂ 475 ਮੇਲ 144 ਫੀਮੇਲ। In homicide involving an indigenous victim, death was most often caused by stabbing or shooting. Stabbing ਦੇ ਕੇਸ 96 ਦਰਜ ਕੀਤੇ ਗਏ, ਸ਼ੂਟਿੰਗ ਦੇ 56 ਦਰਜ ਕੀਤੇ ਗਏ, ਬੀਟਿੰਗ ਔਰ ਬਲੋਜ਼ ਦੇ 49 ਦਰਜ ਕੀਤੇ ਗਏ, ਕੋਈ ਹੋਰ ਤਰੀਕੇ ਜਿਹੜੇ ਵਰਤੇ ਗਏ ਹੋਣਗੇ ਉਹ 18 ਵਰਤੇ ਗਏ। ਠੀਕ ਹੈ ਜੀ। ਉਸ ਚੋਂ ਇੱਕ ਐਕਸੀਡੈਂਟ ਵੀ ਆ ਗਿਆ ਕਿ ਸ਼ੋਅ ਕਰ ਦੂਗਾ ਐਕਸੀਡੈਂਟ ਹੋਇਆ। 7% ਇੰਡੀਜਨਸ ਹੋਮਿਸਾਈਡ ਵਿਕਟਮ ਜਿਹੜੇ ਹੈਗੇ ਆ ਐਂਡ 4% ਆਫ ਨਾਨ ਇੰਡੀਜਨਸ ਹੋਮਿਸਾਈਡ ਵਿਕਟਮ ਜਿਹੜੇ ਹੈਗੇ ਆ ਵਰ ਕੰਸੀਡਰਡ ਟੂ ਬੀ ਮਿਸਿੰਗ ਪਰਸਨਸ ਐਟ ਦ ਟਾਈਮ ਆਫ ਦੇਅਰ ਡੈਥ। ਸੋ ਉਹਨਾਂ ਦੇ ਰਿਪੋਰਟਾਂ ਦਰਜ ਕੀਤੀਆਂ ਗਈਆਂ ਇਸ ਥਾਣੇ 'ਚ ਅਤੇ ਉਹ ਬਾਅਦ ਵਿੱਚ ਮ੍ਰਿਤ ਫੜੇ ਗਏ ਆ, ਮਾਰੇ ਗਏ, ਫੜੇ ਗਏ ਆ। ਵੂਮਨ ਐਂਡ ਗਰਲ ਰਿਪਰੈਜ਼ੈਂਟਡ 2/3 ਆਫ ਦ ਇੰਡੀਜਨਸ homicide victims considered to be a missing person. So missing person at the time of their death ਉਹਦੇ ਹਿਸਾਬ ਨਾਲ 67% females 33% males in indigenous communities। ਦੂਸਰੇ ਪਾਸੇ non indigenous victim ਜਿਹੜੇ ਹੈਗੇ ਆ ਉਹ 23% female ਤੇ 77% male ਦਰਜ ਕੀਤੇ ਗਏ ਆ। ਫਿਰ ਕਹਿੰਦੇ ਹੈ ਕਿ ਫੋਰ ਇੰਡੀਜਨਸ ਵਿਕਟਮਸ ਹੂ ਵਰ ਵੂਮਨ ਐਂਡ ਗਰਲਸ ਦ ਅਕਿਊਜ਼ਡ ਵਾਜ਼ ਆਫਟਨ ਅ ਸਪਾਊਸ ਔਰ ਇੰਟੀਮੇਟ ਪਾਰਟਨਰ। ਜਦੋਂ ਕਿ ਬੰਦਿਆਂ ਤੇ ਲੜਕਿਆਂ ਵਾਸਤੇ ਜਾਂ ਮੇਲਸ ਵਾਸਤੇ ਅਕਿਊਜ਼ਡ ਉਹ ਸੀਗਾ ਜਿਹੜਾ ਉਹਨਾਂ ਨੂੰ ਥੋੜ੍ਹਾ ਬਹੁਤਾ ਜਾਣਦਾ ਸੀ, ਐਕੁਇਟੈਂਸ ਸੀ। ਸਪਾਊਸ ਔਰ ਇੰਟੀਮੇਟ ਪਾਰਟਨਰ ਦੇ ਜਿਹੜੇ ਕੇਸਿਸ ਆਏ ਆ ਉਹ 20 ਆਏ ਆ ਲੜਕੀਆਂ ਦੇ, ਅਤੇ ਬੰਦਿਆਂ ਦੇ ਹੈ 10 ਜਿਹਦੇ ਸਪਾਊਸ ਤੇ ਇੰਟੀਮੇਟ ਪਾਰਟਨਰ ਦੇ ਨਾਲ ਨੇ ਮਰਡਰ ਕੀਤੇ ਆ। ਅਦਰ ਫੈਮਿਲੀ ਰਿਲੇਸ਼ਨਸ਼ਿਪ ਜਿਹੜੇ ਹੈਗੇ ਆ ਵੂਮਨ ਦੇ ਵਿੱਚ 6 ਹੈਗਾ, ਮੈਨ ਦੇ ਵਿੱਚ 18 ਹੈ। ਐਕੁਇਟੈਂਸਿਸ ਜਿਹੜੇ ਹੈਗੇ ਆ ਉਹ 68 ਜਿਹੜੇ ਹੈਗੇ ਆ, ਨੋਟ ਪਰਸੈਂਟ ਨੰਬਰ, 68 ਹੋਮਿਸਾਈਡ ਜਿਹੜੇ ਆ ਉਹ ਐਕੁਇਟੈਂਸਿਸ ਵੱਲੋਂ ਕੀਤੇ ਗਏ ਆ ਮੇਲਸ ਦੇ ਨਾਲ, ਜਦਕਿ ਫੀਮੇਲ ਸਿਰਫ 15% ਐਕੁਇਟੈਂਸਿਸ ਦੇ ਥਰੂ ਮਾਰੀਆਂ ਗਈਆਂ। ਸਟ੍ਰੇਂਜਰ 18 ਤੇ 3 ਫੀਮੇਲ। ਠੀਕ ਹੈ ਨਾ ਜੀ। ਅਤੇ ਜਿੱਥੇ ਰਿਲੇਸ਼ਨਸ਼ਿਪ ਅਨਨੋਨ ਸੀ, ਰੈਂਡਮ ਮਰਡਰ ਹੋਇਆ, ਉਹ 18 ਸਿਰਫ ਮੇਲ ਦੇ ਹੋਏ ਆ, ਜਦਕਿ ਫੀਮੇਲ ਦਾ 0 ਦਰਜ ਕੀਤਾ ਗਿਆ। ਇਹ ਡੇਟਾ ਜਿਹੜਾ ਸਾਰਾ ਅਵੇਲੇਬਲ ਹੈ ਤੁਹਾਡਾ ਸਟੈਟਸ ਕੈਨਲ ਦੇ ਉੱਤੇ। ਅਸੀਂ ਉੱਥੋਂ ਹੀ ਇਨਫੋਰਮੇਸ਼ਨ ਇਕੱਠੀ ਕਰਕੇ ਤੁਹਾਡੇ ਅੱਗੇ ਰੱਖਦੇ ਹਾਂ ਤਾਂ ਕਿ ਤੁਹਾਨੂੰ ਈਜ਼ੀ ਹੋ ਜੇ ਡਾਟਾ ਸਮਝਣ ਵਾਸਤੇ। ਹੋਰ ਸਾਡਾ ਕੋਈ ਪਰਪਜ਼ ਨਹੀਂ ਗਾ, ਕੋਈ ਹਿਡਨ ਏਜੰਡਾ ਨਹੀਂ ਗਾ, we just want you to be informed। ਸੋ ਸਾਡਾ ਪ੍ਰੋਗਰਾਮ ਜਿਹੜਾ ਇਹ ਮੰਡੇ ਟੂ ਸੈਟਰਡੇ ਰਨ ਕਰਦਾ ਜੀ, ਅਤੇ 6:30 ਤੋਂ 7:30 ਈਸਟਰਨ ਸਟੈਂਡਰਡ ਟਾਈਮ, ਸ਼ਾਮ ਦਾ ਟਾਈਮ। ਸਵੇਰੇ ਨਾ ਟਿਊਨ ਕਰ ਲਿਓ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹ ਜਿਹੜਾ ਪ੍ਰੋਗਰਾਮ ਹੈ ਬ੍ਰੌਡਕਾਸਟ ਹੁੰਦਾ ਰਹੇ ਬਾਰ-ਬਾਰ, ਐਂਡ ਦਿਸ ਕੀਪਸ ਗੋਇੰਗ ਔਨ ਇੰਟਰਨੈਟ। ਜਿਹੜੇ ਹੈਗੇ ਆ IPTVs, ਵੌਇਸ ਆਫ ਰੀਅਲ estate, ਇੱਕ ਸਾਨੂੰ ਟੈਂਪਰੇਰੀ ਜਗ੍ਹਾ ਦਿੱਤੀ ਗਈ ਹੈ, ਅਤੇ ਕਈਆਂ ਬਾਕਸਿਸ ਦੇ ਉੱਤੇ PC24 ਰੀਅਲ estate ਵੀ ਸੁਣਿਆ ਕਿ ਸ਼ੋਅ ਕਰਦਾ। ਮੈਨੂੰ ਕਈਆਂ ਨੇ ਕਿਹਾ ਜੀ ਤੁਹਾਡਾ ਸ਼ੋਅ ਕਰਦਾ, ਬਟ ਆਈ ਵੁੱਡ ਲਾਈਕ ਯੂ ਟੂ ਚੈੱਕ ਯੂਅਰ ਬਾਕਸ, ਅਤੇ ਮੈਨੂੰ ਦੱਸਿਓ ਕਿ ਤੁਸੀਂ ਸਾਡਾ ਪ੍ਰੋਗਰਾਮ ਕਿੱਥੇ ਦੇਖਦੇ ਹੋ। ਜੇ ਤੁਸੀਂ ਮੈਸੇਜ ਕਰਦੇ ਹੋ ਕਿ ਤੁਹਾਡਾ ਪ੍ਰੋਗਰਾਮ IPTV 'ਤੇ ਦੇਖਿਆ, ਅਤੇ ਆਈ ਵੁੱਡ ਡਰਾਈ ਸਰਪ੍ਰਾਈਜ਼ ਡਰਾ ਫੋਰ $10 ਟਿਮ ਹੋਟਨਸ ਗਿਫਟ ਕਾਰਡ। ਸੋ ਇਹ 3 ਗਿਫਟ ਕਾਰਡ ਦੇਵਾਂਗੇ ਜੇ ਤੁਸੀਂ ਸਾਨੂੰ ਦੱਸੋਗੇ ਕਿ ਤੁਸੀਂ ਸਾਡਾ ਪ੍ਰੋਗਰਾਮ ਕਿੱਥੇ ਦੇਖਿਆ। ਲੈਟਸ ਹੈਵ ਸਮ ਫਨ ਵਿਦ ਇਟ। ਸੋ ਅੱਗੇ ਜਾ ਕੇ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨੀ ਚਾਹਾਂਗੇ ਉਹ ਕਰਨੀ ਚਾਹਾਂਗੇ ਕਿ ਜਿਹੜੀਆਂ ਮੌਰਗੇਜ ਦੇ ਸਿਨੈਰੀਓਜ਼ ਹੈਗੇ ਆ ਉਹ ਕਿੱਦਾਂ ਚੱਲ ਰਹੇ ਆ, ਉਹਦੀ ਮਾਰਕੀਟ ਕਿੱਦਾਂ ਦੀ ਹੈਗੀ ਆ। ਅਤੇ ਸਾਨੂੰ ਇੱਕ ਛੋਟੀ ਜਿਹੀ ਬ੍ਰੇਕ ਲੈ ਲੈਂਦੇ ਹੋ, ਅਸੀਂ ਮੁੜ ਕੇ ਆਉਂਦੇ ਹਾਂ, ਅਤੇ ਤੁਸੀਂ ਵੀ ਘੁੱਟ ਪਾਣੀ ਦਾ ਪੀ ਲਓ, ਅਸੀਂ ਘੁੱਟ ਪਾਣੀ ਦਾ ਪੀ ਲਈਏ। ਬੜੀ ਜਲਦੀ ਮੁੜਦੇ ਤੁਹਾਡੇ ਨਾਲ ਵਾਪਸ। ਇੱਥੇ ਰਹੋ, ਜਾਇਓ ਨਾ ਕਿਧਰੇ। Are you thinking of selling your home? You are covered. From my experience of 14 plus years in the real estate industry, this is what I have come to know. There are 3 major concerns that any home seller would want their realtor to answer.
Number 1, how much is their home worth? Number 2, how long will it take to sell their house? And number 3, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today. ਜੇ ਤੁਸੀਂ ਬ੍ਰਿਟਿਸ਼ ਕੋਲੰਬੀਆ ਵਿੱਚ ਕੋਈ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ ਤਾਂ ਅੱਜ ਹੀ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ ਨੂੰ 7789991531 ਤੇ ਸੰਪਰਕ ਕਰੋ। ਉਹ ਐਬਟਸਫੋਰਡ, ਸਰੀ, ਕੋਕਿਟਲਮ, ਰਿਚਮੰਡ ਜਾਂ ਹੋਰ ਲਾਗ ਦੇ ਸ਼ਹਿਰਾਂ ਵਿੱਚ ਸੇਵਾਵਾਂ ਪ੍ਰਦਾਨ ਕਰਦੇ ਹਨ। ਇੱਕੋ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ 7789991531। Are you thinking of selling your home? You are covered. From my experience of 14 plus years in the real estate industry, this is what I have come to know. There are 3 major concerns that any home seller would want their realtor to answer. Number 1, how much is their home worth? Number 2, how long will it take to sell their house? And number 3, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today. ਜੇ ਤੁਸੀਂ ਬ੍ਰਿਟਿਸ਼ ਕੋਲੰਬੀਆ ਵਿੱਚ ਕੋਈ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ ਤਾਂ ਅੱਜ ਹੀ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ ਨੂੰ 7789991531 ਤੇ ਸੰਪਰਕ ਕਰੋ। ਉਹ ਐਬਟਸਫੋਰਡ, ਸਰੀ,
ਕੋਕਿਸਟਲਮ, ਰਿਚਮੰਡ ਜਾਂ ਹੋਰ ਲਾਗ ਦੇ ਸ਼ਹਿਰਾਂ ਵਿੱਚ ਸੇਵਾਵਾਂ ਪ੍ਰਦਾਨ ਕਰਦੇ ਹਨ। ਇੱਕੋ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੂਰਾ 77899915। ਪੇਜ 24 RTV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਮੈਂ ਹਾਂ ਪਾਲ ਚੀਮਾ। ਅਸੀਂ ਜਿਹੜਾ ਸੈਕਿੰਡ ਸੈਗਮੈਂਟ ਉਹਦੇ ਬਾਰੇ ਤੁਹਾਡੇ ਨਾਲ ਥੋੜ੍ਹੀ ਬਹੁਤੀ ਗੱਲ ਕਰਨੀ ਚਾਹਾਂਗੇ। ਮੌਰਗੇਜ ਬਾਰੇ ਤੁਹਾਡੇ ਨਾਲ ਥੋੜ੍ਹਾ ਬਹੁਤਾ ਜ਼ਿਕਰ ਕਰਨਾ ਚਾਹਾਂਗੇ। ਅੱਜ ਕੱਲ੍ਹ ਮੌਰਗੇਜ ਦਾ ਜਿਹੜਾ ਵਿਸ਼ਾ ਉਹ ਬਹੁਤ ਹੀ ਹਾਟ ਵਿਸ਼ਾ ਬਣਿਆ। ਜਦੋਂ ਵੀ ਕਿਧਰੇ ਜਾਈਦਾ ਅਸੀਂ ਸਾਡੇ ਕੋਲੋਂ ਪਹਿਲਾ ਸਵਾਲ ਹੀ ਪੁੱਛਿਆ ਜਾਂਦਾ ਕਿ ਭਾਜੀ ਰੇਟ ਕਿੱਦਾਂ ਨੇ। ਅਤੇ ਰੇਟ ਜਿਹੜੇ ਹੈਗੇ ਤੁਹਾਨੂੰ ਪਤਾ ਹੀ ਹੈ ਕਿ ਰੇਟ ਹਲੇ ਤੱਕ ਤੇ ਉੱਥੇ ਹੀ ਖੜ੍ਹੇ ਹੈ। ਬੈਂਕ ਆਫ ਕੈਨੇਡਾ ਨੇ ਹਲੇ ਤੱਕ ਕੋਈ ਹਿਸਾਬ ਕਿਤਾਬ ਨਹੀਂ ਕੀਤਾ। ਪਿੱਛੇ ਜੇ ਜਦੋਂ ਇਹਨਾਂ ਦਾ GDP ਦਾ ਡੇਟਾ ਆਇਆ ਥੋੜ੍ਹਾ ਉੱਪਰ ਨੂੰ ਗਿਆ ਅਗੇਂਸਟ ਦੇਅਰ ਪ੍ਰੋਜੈਕਸ਼ਨ ਜਿਹੜੀ ਕਿ 0.4 ਤੋਂ 0.6 ਨਿਕਲ ਆਇਆ ਅਤੇ ਥੋੜ੍ਹਾ ਜਿਹਾ ਇਹਨਾਂ ਨੂੰ ਟਾਈਮਿੰਗ ਦਾ ਇਸ਼ੂ ਹੋ ਗਿਆ। ਹੁਣ ਜਦ ਕਿ ਪੂਰੀ ਇੰਡਸਟਰੀ ਇਹ ਮੰਨਦੀ ਆ, ਪੂਰੀ ਨਹੀਂ ਬਹੁਤ ਇੰਡਸਟਰੀ ਇਹ ਮੰਨਦੀ ਹੈ ਕਿ ਜੀ ਪਹਿਲਾ ਰੇਟ ਕੱਟ ਜਿਹੜਾ ਉਹ ਜੂਨ ਦੇ ਵਿੱਚ ਆ ਜਾਣਾ ਚਾਹੀਦਾ। ਯਾਦ ਆ ਤੁਹਾਨੂੰ ਪਹਿਲਾਂ ਮਾਰਚ ਦੇ ਵਿੱਚ ਉਮੀਦ ਕਰਦੇ ਸੀਗੇ, ਫਿਰ ਸ਼ਾਇਦ ਐਮਪਲੋਇਮੈਂਟ ਦਾ ਡੇਟਾ ਵਧਿਆ ਜਿਸ ਕਰਕੇ ਇਹਨਾਂ ਨੇ ਕਿਹਾ ਜੀ ਹੁਣ ਇਹ ਬੈਂਕ ਆਫ ਕੈਨੇਡਾ ਡਰ ਗਿਆ, ਹੁਣ ਜੂਨ ਤੱਕ ਪੋਸਟਪੋਨ ਕਰ ਦਿੱਤਾ। ਸੋ ਜੂਨ ਤੋਂ ਵੀ ਹੁਣ ਹੋ ਸਕਦਾ ਕਿ ਜੁਲਾਈ 'ਤੇ ਮੂਵ ਕਰ ਜਾਣ। ਪਰ ਇੱਕ ਸੈਂਟੀਮੈਂਟ ਮਾਰਕੀਟ ਦਾ ਇਹ ਹੈ ਕਿ ਤਕਰੀਬਨ 1% ਇਸ ਸਾਲ ਦਸੰਬਰ ਤੱਕ ਜਿਹੜਾ ਫਰਕ ਪੈ ਜਾਣਾ ਚਾਹੀਦਾ। ਸੋ ਉਹ ਦੇਖਦੇ ਹਾਂ ਕਿੱਦਾਂ ਫਰਕ ਪੈਂਦਾ। ਹਲੇ ਉਹਦੇ ਬਾਰੇ ਕੋਈ ਕਹਿੰਦੇ ਆ ਕਿ ਕਿਸੇ ਕੋਲ ਕ੍ਰਿਸਟਲ ਗਲਾਸ ਨਹੀਂ। ਅੱਜ ਜੋ ਰੇਟ ਹੈਗੇ ਆ ਮੈਂ ਕਹੂੰਗਾ ਵਧੀਆ ਰੇਟ ਆ, ਤੁਹਾਨੂੰ ਮਿਲਦੇ ਆ ਤਾਂ ਲੈ ਲਓ, ਜੇ ਨਹੀਂ ਮਿਲਦੇ ਤਾਂ ਅੱਡ ਗੱਲ ਆ। ਜੇ ਤੁਸੀਂ ਸਾਡੇ ਵੈਬਸਾਈਟ 'ਤੇ ਜਾਂਦੇ ਹੋ ਤਾਂ ਉੱਥੇ ਅਸੀਂ ਕੁਛ ਰੇਟ ਪ੍ਰਮੋਟ ਕੀਤੇ ਹੋਏ ਆ ਜਿਹੜੇ ਕਿ ਤੁਸੀਂ ਸਾਡੇ ਜਾ ਕੇ ਸਿਸਟਮ 'ਤੇ ਚੈੱਕ ਕਰ ਸਕਦੇ ਹੋ। ਅਤੇ ਮੈਂ ਤੁਹਾਨੂੰ ਐਨਕਰੇਜ ਕਰੂੰਗਾ ਕਿ ਤੁਸੀਂ mortgagealliance.com/Paul Chima 'ਤੇ ਜਾ ਕੇ ਤੁਸੀਂ ਉਹ ਰੇਟ ਨਜ਼ਰ ਮਾਰੋ ਜ਼ਰੂਰ। ਹੁਣ ਇਹ ਜਿਹੜੇ ਪੋਸਟਡ ਰੇਟ ਦਿੱਤੇ ਆ ਵਿਚਕਾਰ ਉਹ ਤੁਸੀਂ ਦੇਖੋ ਕਿ ਬੜੇ ਹਾਈ ਹੈ, ਜਦ ਕਿ ਅਸੀਂ ਜਿਹੜੇ ਰੇਟ ਤੁਹਾਨੂੰ ਪ੍ਰੋਮਿਸ ਕਰਦੇ ਹਾਂ ਉਹ ਘੱਟ ਆ। ਜਿਵੇਂ 1 ਸਾਲ ਦਾ ਰੇਟ 784 ਪੋਸਟਡ ਰੇਟ ਆ, ਅਸੀਂ ਤੁਹਾਨੂੰ 6.69% ਲੈ ਕੇ ਦੇ ਸਕਦੇ ਹਾਂ। ਪਰ ਅਗੇਨ ਇਹ ਇੱਕ ਤੁਸੀਂ ਧਿਆਨ ਰੱਖਿਓ ਕਿ ਜਿਹੜੇ ਰੇਟਸ ਹੁੰਦੇ ਆ ਇਹ ਕਦੇ ਵੀ ਚੇਂਜ ਹੋ ਸਕਦੇ ਆ ਅਤੇ ਇਹਦੇ ਲਈ ਜ਼ਰੂਰੀ ਨਹੀਂ ਕਿ ਸਾਨੂੰ ਲੈਂਡਰ ਜਿਹੜਾ ਉਹ ਕੋਈ ਜਾਣ ਕਰ ਦੇਵੇ। ਠੀਕ ਹੈ ਨਾ ਜੀ। ਸੋ ਇਹ OAC ਹੁੰਦੇ ਆ, ਮਤਲਬ ਹੈ ਕਿ ਕ੍ਰੈਡਿਟ ਬੇਸਡ ਹੈਗੇ ਆ। ਸੋ ਕਈ ਚੀਜ਼ਾਂ ਵੇਰੀ ਕਰ ਸਕਦੀਆਂ, ਬਟ ਪੋਸਟਡ ਦੇ ਨਾਲੋਂ ਮੋਸਟ ਪ੍ਰੋਬੇਬਲੀ ਔਰ ਆਈ ਵੁੱਡ ਸੇ 99% ਜਿਹੜੇ ਹੈ ਹਾਈ ਪ੍ਰੋਬੇਬਿਲਿਟੀ ਹੈ ਕਿ ਤੁਹਾਨੂੰ ਅਸੀਂ ਜਿੰਨੇ ਨੇੜੇ ਤੋਂ ਨੇੜੇ ਲੈ ਕੇ ਦੇ ਸਕੇ ਲੈ ਕੇ ਦੇਵਾਂਗੇ। ਇਟ ਆਲ ਡਿਪੈਂਡਸ ਔਨ ਯੂਰ ਪਰਸਨਲ ਫਾਈਨੈਂਸ਼ੀਅਲ ਸਿਚੁਏਸ਼ਨ। ਸੋ 3 ਸਾਲ ਦਾ ਪੋਸਟਡ 694 ਆ, ਅਸੀਂ ਤੁਹਾਨੂੰ 494 ਪ੍ਰੋਮਿਸ ਕਰਦੇ ਹਾਂ ਫਿਲਹਾਲ। ਡਿਪੈਂਡ ਕਰਦਾ ਕਿ ਇਟ ਇਜ਼ OAC ਔਨ ਅਪਰੂਵਡ ਕ੍ਰੈਡਿਟ, ਅਤੇ ਦੂਸਰੇ ਪਾਸੇ ਕੈਨ ਚੇਂਜ ਐਨੀ ਟਾਈਮ। ਵੀ ਡੂ ਨੋਟ ਹੈਵ ਕੰਟਰੋਲ ਓਵਰ ਦੈਮ। ਇਹ ਚੀਜ਼ ਨੂੰ ਪਲੀਜ਼ ਯਾਦ ਰੱਖਿਓ। 5 ਸਾਲ ਦਾ 679 ਪੋਸਟਡ ਰੇਟ ਹੈਗਾ ਜੀ। ਅੱਜ ਦੀ ਡੇਟ ਦੇ ਵਿੱਚ ਜਿਹੜਾ ਸਾਡੇ ਵੈਬਸਾਈਟ 'ਤੇ ਪੋਪੂਲੇਟ ਹੋਇਆ 494 ਆ। 7 ਸਾਲ ਦਾ 7% ਆ 5.65 ਹੈ। ਫਿਕਸਡ ਰੇਟ ਨੇ ਜੀ। ਦੀਜ਼ ਆਰ ਆਲ ਫਿਕਸਡ ਰੇਟ। ਸੋ ਇਹ ਤੁਸੀਂ ਮੋਸਟਲੀ ਜਿਹੜੇ ਰੇਟ ਹੈਗੇ ਆ ਕਨਵੈਨਸ਼ਨਲ ਹੈ ਅਤੇ ਮੋਸਟਲੀ ਕਨਵੈਨਸ਼ਨਲ ਦੀ ਹੀ ਗੱਲ ਕੀਤੀ ਜਾਂਦੀ ਹੈ। ਜਿਹੜਾ ਵੇਰੀਏਬਲ ਰੇਟ ਅਵੇਲੇਬਲ ਹੈਗਾ 6.6% ਅਵੇਲੇਬਲ ਹੈ ਫॉर 5 year ਟਰਮ। ਅਗੇਨ ਸਬਜੈਕਟ ਟੂ ਇਫਸ ਐਂਡ ਬਟਸ ਕਿ ਉਹ ਇਸ ਲਈ ਅਸੀਂ ਹਮੇਸ਼ਾ ਕਹਿੰਦੇ ਭਾਈ ਤੁਸੀਂ ਜਦੋਂ ਵੀ ਮੌਰਗੇਜ ਲੈਣੀ ਹੈ ਨਾ ਕੁਇਕਲੀ ਡਿਸਾਈਡ ਕਰ ਲਿਆ ਕਰੋ। ਉਹਨੂੰ ਇੰਨਾ ਨਾ ਲਟਕਾਇਆ ਕਰੋ ਕਿ ਉਹ ਤੱਕ ਰੇਟ ਬਦਲ ਜਾਣ ਅਤੇ ਤੁਸੀਂ ਕਹੋ ਜੀ ਕਹਿੰਦੇ ਕੁਛ ਹੋ ਰਿਹਾ ਦਿੰਦੇ ਕੁਛ ਹੋ ਰਿਹਾ। ਜੇ ਅਸੀਂ ਅੱਜ ਦੀ ਪ੍ਰੋਮੋ ਤੁਹਾਨੂੰ ਦੱਸ ਰਹੇ ਹਾਂ ਤਾਂ ਮਤਲਬ ਹੈ ਕਿ ਅੱਜ ਲਈ ਹੀ ਵੈਲਿਡ ਹੈਗੀ ਆ। ਵੱਧ ਤੋਂ ਵੱਧ ਇੱਕ ਦੋ ਦਿਨ ਹੋਰ ਟਿਕ ਜੂਗੀ। ਵੀ ਡੋਂਟ ਕੰਟਰੋਲ। ਇਹ ਲਾਈਵ ਡੇਟਾ ਤੁਹਾਡੇ ਅੱਗੇ ਸ਼ੋ ਹੁੰਦਾ। ਇਸ ਤੋਂ ਇਲਾਵਾ ਤੁਹਾਡੇ ਨਾਲ ਮੋ ਪੋਲੋ ਐਪ ਦੇ ਥਰੂ ਕੁਛ ਡੇਟਾ ਸ਼ੇਅਰ ਕਰਦੇ ਹਾਂ, ਮੈਂ ਉਹ ਵੀ ਤੁਹਾਡੇ ਲਈ ਕੱਢ ਕੇ ਰੱਖਿਆ। ਸੋ ਮੈਂ ਚਾਹੂੰਗਾ ਕਿ ਤੁਸੀਂ ਉਸ 'ਤੇ ਵੀ ਇੱਕ ਵਾਰੀ ਨਜ਼ਰ ਜ਼ਰੂਰ ਆਪਣੀ ਮਾਰੋ। ਇਹ ਡੇਟਾ ਜਿਹੜਾ ਹੈਗਾ ਤੁਹਾਡੇ ਸਾਹਮਣੇ ਹੈ। ਇਸ ਡੇਟਾ ਦੇ ਹਿਸਾਬ ਨਾਲ ਜਿਹੜੇ ਰੇਟਸ ਅਵੇਲੇਬਲ ਹੈਗੇ ਆ ਇਸ ਵਕਤ ਉਹ ਤੁਸੀਂ ਦੇਖੋਗੇ ਕਿ 1 ਸਾਲ ਦਾ ਜਿਹੜਾ ਤੁਹਾਨੂੰ ਦੱਸਿਆ ਸੀਗਾ 69 ਹੈ ਜੀ। 1 ਸਾਲ ਦਾ ਓਪਨ 770 ਹੈ। 2 ਸਾਲ ਦਾ ਜਿਹੜਾ 6.04% ਹੈ ਤੁਹਾਡੀ ਸਕਰੀਨ ਦੇ ਉੱਤੇ ਹੈ ਜੀ। ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਡਾ ਥੋੜ੍ਹਾ ਜ਼ੂਮ ਕਰ ਦਈਏ, ਲਾਰਜ ਕਰ ਦਈਏ ਜੇ ਹੋ ਸਕੇ।
शायद इट विल बी बैटर फॉर यू। आई होप दिस वर्क्स फॉर यू, दिस शुड बी गुड। सो ये बिल्कुल जी वड्डा हो गया, अस भी स्क्रीन तो हम देख सकते हैं इनू, सानू सैल नहीं देखना पैना। सो 3 साल का 494 वी शोड इट टू यू, 5 साल का 534 फिक्सड हैगा जी। 6 साल का जोड़ा हैगा हाई रेशो, 5 साल का हाई रेशो 494 है जी। 7-10 5 साल 7-10 तो मैं हाले तक किसी को जाते देखा नहीं, पर रेट थोड़े सामने है। 5 साल का वेरीएबल्स असीं तुहानूं 6.60 कहा, इत्थे दिता तकरीबन 6.25। सो ये जिहड़ा रेट हैगा इट ऑल डिपेंड, जो तुसीं लैन जाते हो तुहाडी मॉर्गेज फाइल हुंदी है उदों ही पता लगदा कि तुहानूं किहड़ा रेट बेस्ट सूटेड हैगा एज पर द रिस्क फैक्टर दैट द लैंडर सीज ऑन योर फाइल। सो जे तुहाडा पोर्टफोलियो बड़ा क्लीयर है, उम्मीद है कि तुहानूं बैटर रेट ही मिलेगा हमेशा। सो ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਕੋਲ ਕਈ ਆਪਸ਼ਨਸ ਹੁੰਦੇ ਆ ਤੁਹਾਨੂੰ ਸਪੋਰਟ ਕਰਨ ਵਾਸਤੇ। ਅਸੀਂ ਹਰ ਤਰ੍ਹਾਂ ਦੀ ਮੌਰਗੇਜ ਨੂੰ ਡੀਲ ਕਰਦੇ ਹਾਂ। ਤੁਹਾਡੀ ਸਕਰੀਨ ਤੋਂ ਸਾਡੇ ਸਰਵਿਸਿਜ਼ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਹੜੇ ਸਰਵਿਸਿਜ਼ ਅਸੀਂ ਪ੍ਰੋਵਾਈਡ ਕਰਦੇ ਹਾਂ। ਇਸ ਤੋਂ ਇਲਾਵਾ ਅਸੀਂ ਜਿਹੜੀਆਂ ਸਾਡੇ ਕੋਲ ਪ੍ਰੋਡਕਟਸ ਹੁੰਦੀਆਂ ਬੜੀਆਂ ਕ੍ਰੀਏਟਿਵ ਪ੍ਰੋਡਕਟਸ ਹੁੰਦੀਆਂ। ਕ੍ਰੀਏਟਿਵ ਦਾ ਭਾਵ ਇਹ ਹੈਗਾ ਕਿ ਸਾਡੇ ਨਾਲ ਕਈ ਬੀ ਲੈਂਡਰਸ, कई MIEs मॉर्गेज इन्वेस्टमेंट एंटिटीज़ या मॉर्गेज इन्वेस्टमेंट कंपनीज, मॉर्गेज फाइनैशियल कंपनीज साडे नाल काम करदी हैं। सो वी हैल्प पीपल इवन विद बैड क्रेडिट। तुहाडा क्रेडिट माड़ा हो गया, वी अंडरस्टैंड, इट हैपन्स टू मोस्ट ऑफ अस, नॉट ए बिग डील। कोई अपने आप नूं लो एस्टीम च लैके जाण दी तुहानूं कोई ज़रूरत नहीं, तुसीं चढ़दी कला च रहो। पर ये जिहड़ी प्रोडक्ट हैगी आ ये मिल सकदी है, प्रोवाइडेड है कि तुसीं सानूं कॉल तां करो कि सानू आ प्रॉब्लम है एंड वी नीड योर असिस्टेंस, विल डू अवर बेस्ट। हुण डैट कंसोलीडेशन बहुत ही वड्डा ते वधिया टूल है जी। तुहाडे सारे डैट नूं एक सिंगल पेमेंट दे विच, मॉर्गेज हमेशा घट रेट ते हुंदी है भावें प्राइवेट ही क्यों ना होए। घट्टो घट्ट 30% इंटरस्ट नहीं तुहानूं पे करना पैंदा। जस्ट लुक अप ऑन योर क्रेडिट कार्ड स्टेटमेंट दे सैकेंड साइड ते ओवरलीफ जिहड़ा पेज आ उत्थे लिखिया हुंदा कि तुहानूं इंटरस्ट किन्ना पैना। बैड क्रेडिट मॉर्गेज, सैकेंड मॉर्गेज, प्राइवेट मॉर्गेज, होम एक्विटी लाइन ऑफ क्रेडिट, फार्म लैंड तुसीं बाय करने, एग्रीकल्चर लैंड तुसीं बाय करनी है, तुहानूं कंस्ट्रक्शन लोन चाहिए है, आई हैल्प यू फॉर ऑल दोज काइंड ऑफ मॉर्गेज फंडिंग। सो कॉल कर लियो कदे मैनूं तुहाडा टाइम लगे एंड डोंट वरी, कॉल मी इन कॉन्फिडेंस। असीं तुहाडी जानकारी जिहड़ी है किसी थर्ड पार्टी नाल शेयर नहीं करते, तुहाडे घर दे नाल भी शेयर नहीं करांगे जे तुसीं कहोगे साडे किसी होर नाल गल ना करियो, क्योंकि वी स्ट्रोंगली एंड फर्मली बिलीव इन कॉन्फिडेंशियलिटी। सो कंस्ट्रक्शन लोन तुसी कोई कंस्ट्रक्शन करते हो, वेल यू कैन टॉक टू अस, वी वुड बी मोर देन हैप्पी टू शेयर आवर एक्सपर्टीज एंड गेट यू द राइट प्रोडक्ट फॉर यू। डैट कंसोलीडेशन बारे मैं तुहाडे नाल पहलां भी गल कीती है, बहुत ही वधिया एक टूल हैगा। तुहाडे सारे डैट जिहड़े पे ऑफ कर दिते जाणगे सबजैक्ट टू योर कंडीशन एंड लैंडर्स डिस्क्रिप्शन। प्लीज़ इन्हूं जरूर याद रखियो। मोस्ट लैंडर जिहड़े आ वो 75 तक जाते हैं, ठीक है। सो इहदा मतलब है कि 75% तक तुहाडा लोन अप्रूव हो सकता, कुछ हैगे 80 तक भी चले जाएंगे, 90-95 तक जाएंगे प्राइवेट लैंडर। उन्होंने रेट डिफरेंट हो सकते हैं एंड इट डिपेंड्स ऑन केस टू केस, उसका कोई क्राइटेरिया नहीं दिता जा सकता। तो मेरे तो किसी ने पिछे जे मैसेज करके पूछा जी भाजी सानू पैसे पे करने पैंदे जे असी बी लैंडर या होर बैंक तो फंडिंग करिए। तो मैं दस देवां कि बी लैंडर तो सबसिक्वेंट लैंडर जिहड़े है ਉਹਦੇ ਲਈ ਬ੍ਰੋਕਰੇਜ ਜਿਹੜੀ ਆ ਅਸੀਂ ਤੁਹਾਨੂੰ ਫੀਸ ਚਾਰਜ ਕਰਾਂਗੇ। ਇਟ ਡਿਪੈਂਡਸ ਕਿ ਅਸੀਂ ਕਿਹੜੇ ਲੈਂਡਰ ਨਾਲ ਕੰਮ ਕਰਦੇ ਹਾਂ, ਕਿੰਨਾ ਕੁ ਉਹਦੇ 'ਚ ਸਾਡਾ ਐਫਰਟ ਲੱਗਣਾ, ਐਕਸਪਰਟੀਜ਼, ਸਾਡਾ ਟਾਈਮ ਕਿੰਨਾ ਯੂਟੀਲਾਈਜ਼ ਹੋਣਾ। ਬਟ ਐਵਰੀਥਿੰਗ ਵਿਲ ਬੀ ਡਿਸਕਲੋਜ਼ ਟੂ ਯੂ ਅਪ ਫਰੰਟ। ਤੁਹਾਨੂੰ ਐਂਡ ਦੇ ਵਿੱਚ ਜਾ ਕੇ ਨਹੀਂ ਸਰਪ੍ਰਾਈਜ਼ ਦਿੱਤਾ ਜਾਊਗਾ ਕਿ ਭਾਈ ਇੰਨੇ ਤੁਹਾਨੂੰ ਦੇਣੇ ਪੈਣੇ ਆ। ਵੀ ਵਿਲ ਲੈਟ ਯੂ ਨੋ ਵੇ ਅਰਲੀਅਰ ਕਿ ਵੀ ਆਹ ਸਿਨੈਰੀਓ ਹੈ। 85% ਫਸਟ ਲੋਨ ਅਵੇਲੇਬਲ ਹੈਗੇ ਨੇ ਜੀ ਫਰੋਮ ਮਿਕ ਕੰਪਨੀ। ਤੇ ਇਹ ਕੀ ਹੈ ਕਿ ਇਨ ਬਿਟਵੀਨ ਆ ਗਿਆ। ਜੇ ਤੁਹਾਡੇ ਕੋਲ 15% ਡਾਊਨ ਪੇਮੈਂਟ ਹੈਗੀ ਆ, 5% ਨਹੀਂ ਇਕੱਠੀ ਕਰ ਸਕਦੇ, ਤੁਸੀਂ ਇਕੱਠੀ ਕਰ ਸਕਦੇ ਹੋ। ਕੋਈ ਤੁਸੀਂ ਇੰਡੀਆ 'ਚ ਪ੍ਰੋਪਰਟੀ ਵੇਚਣੀ ਹੈ, ਕੋਈ ਤੁਸੀਂ ਹੋਰ ਐਸਟ ਡਿਸਪੋਜ਼ ਆਫ ਕਰਨੇ ਹੈ, ਯੂ ਵਾਂਟ ਟੂ ਪੇ ਆਫ, ਸੋ ਵੀ ਕੈਨ ਅਸਿਸਟ ਯੂ ਵਿਦ
12 months term, एक साल ਲਈ ਤੁਸੀਂ ਸਾਡੇ ਤੋਂ 85% LTV ਲੈ ਸਕਦੇ ਹੋ and we would be very happy to get your deal funded. ਸੋ ਇਹਦੀ ਰੇਟ ਆਪਸ਼ਨ ਜਿਹੜੇ ਹੈਗੇ ਜਦੋਂ ਕਾਲ ਕਰੋਗੇ ਉਦੋਂ ਤੁਹਾਡੇ ਨਾਲ ਡਿਸਕਸ ਕਰ ਲਿੱਤੇ ਜਾਣਗੇ। ਉਸ ਤੋਂ ਪਹਿਲਾਂ ਅਸੀਂ ਕੋਈ ਜਾਣਕਾਰੀ ਤੁਹਾਨੂੰ ਦੇ ਹੀ ਨਹੀਂ ਸਕਦੇ ਅਨਫੋਰਚੂਨੇਟਲੀ, ਕਿਉਂਕਿ ਵਿਦਆਊਟ ਨੋਇੰਗ ਯੂਅਰ ਸਿਚੁਏਸ਼ਨ ਗਿਵਿੰਗ ਯੂ ਕੀ ਕਹਿੰਦੇ ਆ ਇੱਕ ਜਨੈਰਿਕ ਇਨਫੋਰਮੇਸ਼ਨ ਡਜ਼ਨਟ ਮੇਕ ਐਨੀ ਸੈਂਸ। ਇੱਦਾਂ ਤੁਸੀਂ ਹਾਈਪ 'ਚ ਚਲੇ ਜਾਓਗੇ, ਪਤਾ ਨਹੀਂ ਕੀ ਹੋ ਗਿਆ, ਐਂਡ ਦੈਨ ਥਿੰਗਸ ਮੇ ਨੋਟ ਵਰਕ ਦ ਵੇ you thought they will work. So we just want to do the best job for you. So make sure you come to us, share your information and we take it from there. So ਇਹ ਜਿਹੜੇ ਅਸੀਂ ਤੁਹਾਡਾ ਡਾਟਾ ਵਗੈਰਾ ਸ਼ੇਅਰ ਕਰਦੇ ਹਾਂ, ਯਾਦ ਰੱਖਿਓ ਇਹ ਸਾਰਾ ਥਰਡ ਪਾਰਟੀ ਹੈ। ਰੇਟਸ ਜਿਹੜੇ ਆ ਕੈਨ ਚੇਂਜ ਐਨੀ ਟਾਈਮ ਵਿਦ ਔਰ ਵਿਦਆਊਟ ਨੋਟਿਸ, ਔਨ ਅਪਰੂਵਡ ਕ੍ਰੈਡਿਟ ਤੇ ਹੈਗੇ ਸਾਰੇ। ਵੀ ਡੂ ਨਥਿੰਗ, ਸਾਨੂੰ ਤਾਂ ਸਿਰਫ ਹੈ ਕਿ ਵੀ ਜਸਟ ਕੀਪ ਇਨ ਦ ਨੋ ਕਿ ਕਿਹੜੇ ਰੇਟ ਵਧੀਆ ਨੇ ਕਿਹੜੇ ਮਾੜੇ ਆ, and then make appropriate suggestion based on your financial credit situation. So ਕੁਛ ਡੇਟਾ ਮੇਰੇ ਕੋਲ ਸੀਗਾ ਹੋਰ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਆਪਣੇ ਜਿਹੜੇ ਸੋਸ਼ਲ ਮੀਡੀਆ ਨੇ ਉਹ ਇੱਕ ਬਹੁਤ ਵੱਡਾ ਜਿਹੜਾ ਐਜੂਕੇਸ਼ਨ ਨੂੰ ਡਿਸਰਪਟ ਕਰ ਰਹੇ। ਹੁਣ 4 ਸਕੂਲ ਬੋਰਡਾਂ ਨੇ ਜਿਹਦੇ 'ਚ ਟੋਰਾਂਟੋ ਡਿਸਟ੍ਰਿਕਟ ਸਕੂਲ ਬੋਰਡ, ਪੀਲ ਡਿਸਟ੍ਰਿਕਟ ਸਕੂਲ ਬੋਰਡ, the Toronto Catholic District School Board and the Ottawa Carleton District School Board, ਉਹਨਾਂ ਨੇ 4 separate but similar cases ਫਾਈਲ ਕੀਤੇ ਹੈ in Ontario's Superior Court of Justice on Wednesday. Students ਕਹਿੰਦੇ ਹੈ ਜੀ they are experiencing an attention, learning and mental health crisis. The suits claim because of prolific and compulsive use of social media products. ਹੁਣ ਤੁਸੀਂ ਵੀ ਐਗਰੀ ਕਰੋਗੇ ਇਸ ਚੀਜ਼ ਦੇ ਨਾਲ ਕਿ ਇਹ ਜਿਹੜੀ ਗੱਲ ਹੈ ਇਹ ਬਿਲਕੁਲ ਕਰੈਕਟ ਹੈ। ਕਈ ਚੀਜ਼ਾਂ ਅਸੀਂ ਦੇਖਦੇ ਹਾਂ, ਉਹਨਾਂ ਚੋਂ ਇੱਕ ਚੀਜ਼ ਹੈਗੀ ਆ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਨੇ ਬੱਚਿਆਂ ਨੂੰ ਬਹੁਤ ਹੀ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਹੁਣ ਇਸੇ ਕਰਕੇ ਇਹ 4 ਸਕੂਲ ਬੋਰਡ ਨੇ, ਟੋਰਾਂਟੋ ਡਿਸਟ੍ਰਿਕਟ ਸਕੂਲ ਬੋਰਡ, ਪੀਲ ਡਿਸਟ੍ਰਿਕਟ ਸਕੂਲ ਬੋਰਡ, ਟੋਰਾਂਟੋ ਕੈਥੋਲਿਕ ਡਿਸਟ੍ਰਿਕਟ ਸਕੂਲ ਬੋਰਡ, ਆਟਵਾ ਕਾਰਲਟਨ ਡਿਸਟ੍ਰਿਕਟ ਸਕੂਲ ਬੋਰਡ, ਇਹਨਾਂ ਚਾਰਾਂ ਨੇ ਅੱਡੋ-ਅੱਡ ਕੇਸਿਸ ਫਾਈਲ ਕੀਤੇ ਆ ਓਨਟਾਰੀਓ ਸੁਪੀਰੀਅਰ ਕੋਰਟ ਆਫ ਜਸਟਿਸ ਔਨ ਵੈਨਸਡੇ। ਕਹਿੰਦੇ ਆ ਕਿ ਜਿਹੜੇ ਸਟੂਡੈਂਟਸ ਹੈਗੇ ਆ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ ਇਹਨਾਂ ਸੋਸ਼ਲ ਮੀਡੀਆ ਕਰਕੇ, ਉਹਨਾਂ ਨੂੰ ਮੈਂਟਲ ਹੈਲਥ ਕ੍ਰਾਈਸਿਸ ਆ ਰਹੇ ਹੈ, ਉਹਨਾਂ ਨੂੰ ਅਟੈਂਸ਼ਨ ਲਰਨਿੰਗ ਦੀ ਪ੍ਰੋਬਲਮ ਆ ਰਹੀ ਹੈ। ਸੋ ਕਿਉਂਕਿ ਇਹ ਇੰਨਾ ਜ਼ਿਆਦਾ ਕੰਪਲਸਿਵ ਐਨਵਾਇਰਨਮੈਂਟ ਕ੍ਰੀਏਟ ਕਰ ਦਿੱਤਾ ਗਿਆ ਕਿ ਉਹ 24 ਘੰਟੇ ਉਹਨੂੰ ਸਵਾਈਪ ਕਰਨ 'ਤੇ ਲੱਗੇ ਰਹਿੰਦੇ ਆ। ਈਵਨ ਅਸੀਂ ਅਡਲਟ ਵੀ ਕਈ ਵਾਰੀ ਟਿਕਟੋਕ ਸ਼ੁਰੂ ਕਰ ਲਈਏ ਤਾਂ ਮੁੱਕਣ ਦਾ ਨਾਂ ਹੀ ਨਹੀਂ ਲੈਂਦੀ। ਟਾਈਮ ਦੇ ਨਹੀਂ ਪਤਾ ਲੱਗਦਾ ਕਿੰਨਾ ਟਾਈਮ ਹੋ ਗਿਆ। ਐਂਡ ਯੂ ਹੈਵ ਟੂ ਐਕਚੁਅਲੀ ਫੋਰਸ ਯੂਅਰ ਸੈਲਫ, ਤੁਹਾਨੂੰ ਬਹੁਤ ਜ਼ਿਆਦਾ ਐਨਰਜੀ ਲਾਉਣੀ ਪੈਂਦੀ ਹੈ ਉਹਨੂੰ ਸ਼ਟ ਡਾਊਨ ਕਰਨ ਲਈ। ਸੋ ਮੇਰੇ ਹਿਸਾਬ ਨਾਲ ਤਾਂ ਇਹ ਬੜੀ ਸਹੀ ਗੱਲ ਆ। ਕਿੱਦਾਂ ਹੁਣ ਇਹਨੂੰ ਕਰਨਗੇ, ਇਹਦੀ ਐਪਲੀਕੇਸ਼ਨ ਕਿੱਦਾਂ ਕਰਨਗੇ ਉਹਦੇ ਬਾਰੇ ਦੇਖਣਾ ਪਊਗਾ। ਸ਼ਾਇਦ ਇਹਨਾਂ ਨੇ ਕੋਈ ਪਲਾਨ ਰੱਖਿਆ ਹੋਵੇ। ਉਹ ਕਹਿੰਦੇ ਆ ਕਿ ਇਹ ਜਿਹੜਾ ਕੰਪਲਸਿਵ ਯੂਜ਼ ਆਫ ਸੋਸ਼ਲ ਮੀਡੀਆ ਸਟੂਡੈਂਟ ਦੇ ਵਿੱਚ ਜਿਹੜਾ ਚੱਲ ਰਿਹਾ, ਇਟ ਇਜ਼ ਕਾਜ਼ਿੰਗ ਮੈਸਿਵ ਸਟ੍ਰੇਨਸ ਔਨ ਦ 4 ਸਕੂਲ ਬੋਰਡਸ ਫਾਈਨਾਈਟ ਰਿਸੋਰਸਿਸ। ਕਿ ਰਿਸੋਰਸਿਸ ਇਨਫਾਈਨਾਈਟ ਨਹੀਂ ਹੈਗੇ ਕਿ ਭਾਈ ਤੁਸੀਂ ਉਹਨੂੰ ਖਰਚੀ ਜਾਓ ਅਤੇ ਉਹਨੂੰ ਕੰਟਰੋਲ ਕਰ ਲਵੋ। ਉਹ ਕਹਿੰਦੇ ਸਾਡੇ ਕੋਲ ਲਿਮਿਟਿਡ ਰਿਸੋਰਸਿਸ ਹੈਗੇ ਆ, ਅਤੇ ਇਹ ਜਿਹੜੇ ਕੰਪਲਸਿਵ ਸੋਸ਼ਲ ਮੀਡੀਆ ਹੈਗਾ ਇਹਦੇ 'ਤੇ ਇਹਨੂੰ ਕੰਟਰੋਲ ਕਰਨ ਲਈ, ਇਹਨੂੰ ਕਾਊਂਟਰ ਕਰਨ ਲਈ ਉਹਨਾਂ ਦੇ ਰਿਸੋਰਸ ਜਿਹੜੇ ਆ ਉਹ ਖਤਮ ਹੁੰਦੇ ਜਾਂਦੇ ਆ। ਤਾਂ ਉਹ ਇਨਕਲੂਡਿੰਗ ਕਹਿੰਦੇ ਆ ਕਿ ਐਡੀਸ਼ਨਲ ਨੀਡਸ ਫॉर ਇਨ ਸਕੂਲ mental health programming and personnel, increased IT costs and additional administrative resources ਉਹ ਕਹਿੰਦੇ ਸਾਨੂੰ ਰੱਖਣੇ ਪੈਂਦੇ ਆ ਕਿਉਂਕਿ ਇਹਨਾਂ ਕਰਕੇ ਸਾਨੂੰ ਬਹੁਤ ਕੁਝ ਜਿਹੜਾ ਚੇਂਜ ਕਰਨਾ ਪੈਂਦਾ। ਬੋਰਡ ਜਿਹੜੇ ਹੈਗੇ ਆ ਚਾਰੇ ਦੇ ਚਾਰੇ ਬੋਰਡ ਉਹ ਕੋਈ
4 ਬਿਲੀਅਨ ਤੋਂ ਉੱਪਰ ਦਾ ਕਲੇਮ ਮੰਗ ਰਹੇ ਆ ਫॉर डिसरप्शन टू स्टूडेंट लर्निंग एंड एजुकेशन सिस्टम। क्या बात है जी। उधर तो कहते टिकटॉक बैन किया US दे विच, ते हुण इत्थे भी शायद इदां दी कोई हरकत हो जाए, देखने की गल है। सो हले तक एलीगेशन जिहड़े आ वो प्रूव नहीं हो सके। मैटा प्लेटफॉर्म्स इंक वो करदी है ऑन फेसबुक नूं एंड इंस्टाग्राम नूं, ਤੇ ਜਿਹੜੀ ਸਨੈਪ ਇੰਕ ਹੈਗੀ ਆ ਉਹ ਸਨੈਪਚੈਟ ਨੂੰ ਔਨ ਕਰਦੀ ਆ, ਤੇ ਜਿਹੜਾ ਬਾਈਟ ਡੈਂਸ ਲਿਮਿਟਿਡ ਉਹ ਟਿਕਟੌਕ ਨੂੰ ਔਨ ਕਰਦਾ। ਜਦੋਂ ਇਹਨਾਂ ਤੋਂ ਕਮੈਂਟ ਮੰਗੇ ਗਏ ਆ ਤਾਂ ਸਿਰਫ ਸਨੈਪਚੈਟ ਨੇ ਹੀ ਕਿਹਾ ਕਿ ਵੀ ਅਸੀਂ ਤੇ ਸਿਰਫ ਆਪਣੇ ਜਿਹੜੇ ਸਾਡੇ ਯੂਜ਼ਰ ਹੈਗੇ ਉਹਨਾਂ ਨੂੰ ਆਪਣੇ ਫਰੈਂਡਸ ਦੇ ਨਾਲ ਹੀ ਕਨੈਕਟ ਕਰਨ ਲਈ ਪ੍ਰੋਤਸਾਹਿਤ ਕਰਦੇ ਆ, ਉਸ ਤੋਂ ਉੱਤੇ ਅਸੀਂ ਕੁਛ ਕਰਦੇ ਨੇ, ਬੜੇ ਇਨੋਸੈਂਟ ਹੈਗੇ ਆ। ਦੂਸਰੇ ਪਾਸੇ ਗੱਲ ਹੈ ਕਿ ਸਨੈਪਚੈਟ ਜਿਹੜੀ ਆ ਉਹ ਸਿਰਫ ਕੈਮਰੇ ਓਪਨ ਕਰਦੀ ਹੈ। ਤੁਸੀਂ ਸਨੈਪਚੈਟ 'ਤੇ ਹੈਗੇ ਹੋ? ਆਈ ਡੋਂਟ ਹੈਵ ਸਨੈਪਚੈਟ। ਮੈਨੂੰ ਯਾਦ ਹੈ ਇੱਕ ਵਾਰੀ ਮੈਂ ਅਕਾਊਂਟ ਜ਼ਰੂਰ ਬਣਾਇਆ ਸੀ, ਪਰ ਮੈਨੂੰ ਸਮਝ ਨਹੀਂ ਆਇਆ ਕਿੱਦਾਂ ਯੂਜ਼ ਕਰਨੀ, ਸੋ ਆਈ ਜਸਟ ਸਟਾਪਡ ਯੂਜ਼ਿੰਗ ਇਟ। ਉਹ ਕਹਿੰਦੇ ਕੈਮਰਾ ਓਪਨ ਕਰਦੇ ਆ, ਕੋਈ ਫੀਡ ਆਫ ਕੰਟੈਂਟ ਨਹੀਂ ਆਉਂਦਾ, ਅਤੇ ਕੋਈ ਟਰੈਡੀਸ਼ਨਲ ਪਬਲਿਕ ਲਾਈਕਸ ਕਮੈਂਟਸ ਨਹੀਂ ਤੇ ਹੈਗੇ। ਉਹਨਾਂ ਦੇ ਕੋਈ ਹੈਗੀ ਹੈ ਸਪੋਕਸ ਪਰਸਨ ਟੋਨੀਆ ਜੌਨਸਨ, ਕਹਿੰਦੇ ਜੀ ਅਸੀਂ ਤਾਂ ਸਿਰਫ ਕੈਮਰਾ ਓਪਨ ਕਰਦੇ ਹਾਂ, ਦੈਟਸ ਆਲ ਵੀ ਡੂ। ਕੋਈ ਪਬਲਿਕ ਲਾਈਕ ਕੋਈ ਪਬਲਿਕ ਕਮੈਂਟ ਨਹੀਂ ਹੈਗੇ ਉਹਦੇ 'ਤੇ, ਅਤੇ ਸਾਡੇ ਕੋਲ ਕਹਿੰਦੇ ਹਮੇਸ਼ਾ ਕੋਈ ਨਾ ਕੋਈ ਕੰਮ ਲੱਗਿਆ ਰਹਿੰਦਾ ਇਸ ਸਿਸਟਮ ਨੂੰ ਬੈਟਰ ਕਰਨ ਵਾਸਤੇ, ਪਰ ਸਾਨੂੰ ਲੱਗਦਾ ਕਿ ਅਸੀਂ ਬੜਾ ਚੰਗਾ ਕੰਮ ਕਰ ਰਹੇ ਹਾਂ ਕਿ ਜਿਹੜੇ ਕਲੋਜ਼ ਫਰੈਂਡ ਹੈਗੇ ਆ ਉਹ ਆਪਸ 'ਚ ਕਨੈਕਟਿਡ ਰਹਿਣ। ਭਾਈ ਕਲੋਜ਼ ਫਰੈਂਡ ਤਾਂ ਕਿਸੇ ਜ਼ਮਾਨੇ 'ਚ ਖੇਡਦੇ ਵੀ ਕਨੈਕਟ ਰਹਿੰਦੇ ਸੀਗੇ। ਹੁਣ ਇਹ ਹੈ ਕਿ ਇਹ ਪੈਸੇ ਬਣਾ ਰਹੇ ਆ, ਸਾਡੀ ਵੀਕਨੈਸ ਐਕਸਪਲੋਇਟ ਕਰ ਰਹੇ ਆ, ਅਤੇ ਅਸੀਂ ਜਿਹੜੇ ਆ ਉਹ ਵਿਕਟਮ ਬਣ ਗਏ ਐਂਡ ਵੀ ਸ਼ੇਅਰਡ ਐਵਰੀ ਇਨਫੋਰਮੇਸ਼ਨ ਵਿਦ ਦੈਮ। ਫਿਰ ਅਸੀਂ ਰੌਲਾ ਪਾਉਂਦੇ ਹਾਂ ਅਤੇ ਤੂੰ ਸਾਡੀ ਪ੍ਰਾਈਵੇਸੀ ਲੀਕ ਕਰ ਦਿੱਤੀ। ਅਸੀਂ ਖੁਦ ਦਿੱਤੀ ਪ੍ਰਾਈਵੇਸੀ, ਕਿਸੇ ਨੇ ਨਹੀਂ ਦਿੱਤੀ। ਵੀ ਆਵਰ ਸੈਲਵਸ ਆਰ ਰਿਸਪੋਂਸੀਬਲ ਫॉर ਸਪੋਇਲਿੰਗ ਆਵਰ ਪ੍ਰਾਈਵੇਸੀ। ਸੋ ਜਿਹੜੇ ਦੂਸਰੀਆਂ ਸੋਸ਼ਲ ਮੀਡੀਆ ਕੰਪਨੀ ਹੈਗੇ ਜਿਵੇਂ ਮੈਟਾ ਪਲੇਟਫਾਰਮ ਇੰਕ ਹੋ ਗਈ ਜਾਂ ਬਾਈ ਡੈਂਸ ਹੋ ਗਿਆ, ਉਹਨਾਂ ਨੇ ਹਾਲੇ ਤੱਕ ਕੋਈ ਇਹਦੇ 'ਤੇ ਜਵਾਬ ਨਹੀਂ ਦਿੱਤਾ। ਵਟਸਐਪ ਬਚ ਗਈ ਹੈ, ਇੰਸਟਾਗ੍ਰਾਮ ਬਾਰੇ ਵੀ ਇਹਨਾਂ ਨੇ ਗੱਲ ਨਹੀਂ ਕੀਤੀ, ਸ਼ਾਇਦ ਉਹਦੇ 'ਚ ਇਨ ਡਿਟੇਲ ਹੋਏ, ਅਤੇ ਜਿਹੜੀ ਨਿਊਜ਼ ਆਈਟਮ ਆਈ ਉਹਦੇ 'ਚ ਥੋੜ੍ਹਾ ਬਹੁਤਾ ਘੱਟ ਇਨਫੋਰਮੇਸ਼ਨ ਸਾਂਝੀ ਕੀਤੀ ਹੋਏ। ਸੋ ਇਹ ਜਿਹੜੀ ਨਵੀਂ ਖਬਰ ਹੈਗੀ ਆ, ਤੁਹਾਨੂੰ ਇਹ ਕਿੱਦਾਂ ਲੱਗਦੀ ਹੈ ਕਿ ਸ਼ੁੱਡ ਸਟੂਡੈਂਟ ਰੀਅਲੀ ਬੀ ਨੋਟ ਅਲਾਊਡ ਟੂ ਯੂਜ਼ ਦੀਜ਼ ਪਲੇਟਫਾਰਮਸ? ਕਿੱਦਾਂ ਉਹਨੂੰ ਕੰਟਰੋਲ ਕੀਤਾ ਜਾ ਸਕਦਾ? ਤੁਹਾਡੇ ਕੋਲ ਕੋਈ ਸਟ੍ਰੈਟਜੀ ਹੈਗੀ ਹੈ? How can you stop your child from using Instagram or TikTok at home? चलो स्कूल की गल तो बाद करिए, की करोगे? फ़ोन खोलोगे? आई एम रियली इंटरस्टिड नो तुसी की कर सकते हो। जे तुहाडे कोल 1-2 मिनट होए कृपा करके अपना मैसेज जरूर टाइप करियो। आई वुड बी वेरी ग्रेटफुल टू यू फॉर दिस हैल्प। ਇਹਦੇ ਨਾਲ ਸਾਨੂੰ ਬੜੀ ਅੰਡਰਸਟੈਂਡਿੰਗ ਮਿਲੂਗੀ, ਹੋਰਾਂ ਨੂੰ ਵੀ ਐਨਲਾਈਟਨਮੈਂਟ ਮਿਲੂਗੀ। ਸੋ ਯੂ ਬੇਸਿਕਲੀ ਆਰ ਗੋਇੰਗ ਟੂ ਹੈਲਪ ਦ ਕਮਿਊਨਿਟੀ। ਸੋ ਅਸੀਂ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਇਕੱਠੀ ਕਰਕੇ ਰੱਖੀ ਸੀ ਮੌਰਗੇਜ ਦੇ ਉੱਤੇ, ਕਿ ਮੌਰਗੇਜ ਜਿਹੜੀ ਹੈਗੀ ਆ ਉਹ ਕੀ ਮਾਰਕੀਟ 'ਚ ਉਹਦਾ ਰੁਝਾਨ ਚੱਲ ਰਿਹਾ, ਅਤੇ ਇਹ ਜਿਹੜਾ ਡੇਟਾ ਤੁਹਾਡੇ ਸਾਹਮਣੇ ਹੈਗਾ ਇਹ ਕੈਨੇਡੀਅਨ ਮੌਰਗੇਜ ਹਾਊਸਿੰਗ ਕਾਰਪੋਰੇਸ਼ਨ ਤੋਂ ਅਸੀਂ ਪੁੱਲ ਡਾਊਨ ਕੀਤਾ ਫੋਰ 2023। 7 ਮਿਲੀਅਨ ਦੇ ਮੌਰਗੇਜਸ ਲੋਨ ਆਊਟਸਟੈਂਡਿੰਗ ਖੜੇ ਹੈ, ਅਤੇ ਟੋਟਲ ਆਊਟਸਟੈਂਡਿੰਗ ਲੋਨ ਵੈਲਿਊ ਜਿਹੜੀ ਹੈਗੀ ਆ ਉਹ ਹੈਗੀ ਆ $1.98 ਟ੍ਰਿਲੀਅਨ। ਐਵਰੇਜ ਆਊਟਸਟੈਂਡਿੰਗ ਲੋਨ ਜਿਹੜਾ ਹੈਗਾ 286,640 ਦੇ ਨੇੜੇ ਤੇੜੇ ਹੈਗਾ। 286K ਕਹਿ ਲਈਏ, 287,000 ਕਹਿ ਲਈਏ। ਸੋ 2 ਮਿਲੀਅਨ ਲੋਨ ਜਿਹੜੇ ਆ ਉਹ ਕ੍ਰੀਏਟ ਕੀਤੇ ਗਏ ਆ 2023 ਦੇ ਵਿੱਚ, ਅਤੇ ਉਹਦੀ ਟੋਟਲ ਵੈਲਿਊ ਜਿਹੜੀ ਹੈਗੀ ਓਰੀਜਨੇਸ਼ਨ ਲੋਨ ਦੀ $449.6 ਬਿਲੀਅਨ ਹੈ, ਅਤੇ ਐਵਰੇਜ ਓਰੀਜਨੇਸ਼ਨ ਜਿਹੜਾ ਹੋਇਆ ਉਹ ਹੋਇਆ $291,610। ਸੋ ਇਹਦੇ 'ਚ ਅੱਗੇ ਉਹਨਾਂ ਨੇ ਜਿਹੜੀ ਮਤਲਬ ਇਹਦੇ 'ਚ ਇਨਫੋਰਮੇਸ਼ਨ ਤਾਂ ਬਹੁਤ ਹੈ, ਬਟ ਵੀ ਆਰ ਜਸਟ ਗੋਇੰਗ ਟੂ ਸ਼ੇਅਰ ਟਿਪ ਆਫ ਦਾ ਆਈਸਬਰਗ। ਜਿਹੜਾ ਇਹ ਤੁਸੀਂ ਡਾਟਾ ਦੇਖ ਰਹੇ ਹੋ ਕਿ ਇਹ ਦੱਸਦਾ ਕਿ ਕਿੰਨੇ
ਨੰਬਰ ਆਫ ਲੋਨ ਜਿਹੜੇ ਆਊਟਸਟੈਂਡਿੰਗ ਹੈਗੇ ਆ। ਥੱਲੇ ਡਿਫਰੈਂਟ ਕਲਰਸ ਰਿਪਰੈਜ਼ੈਂਟ ਡਿਫਰੈਂਟ ਕਾਈਂਡਸ ਆਫ ਫਾਈਨੈਂਸ਼ੀਅਲ ਇੰਸਟੀਟਿਊਸ਼ਨ। ਜਿਹੜਾ ਡਾਰਕ ਬਲੂ ਹੈਗਾ ਜੀ ਉਹ ਚਾਰਟਰਡ ਬੈਂਕਸ ਹੈਗੇ ਆ, ਜਿਹੜਾ ਯੈਲੋ ਹੈ ਉਹ ਕ੍ਰੈਡਿਟ ਯੂਨੀਅਨ ਹੈਗੀ ਆ। MFC ਇੰਸ਼ੋਰੈਂਸ ਐਂਡ ਟਰਸਟ ਕੰਪਨੀ ਜਿਹੜੀ ਹੈਗੀ ਆ ਉਹ ਪਰਪਲ ਕਲਰ ਨਾਲ ਸ਼ੋ ਕੀਤੀ ਗਈ ਹੈ। ਜਿਹੜਾ ਓਲਿਵ ਜਿਹਾ ਕਲਰ ਹੈਗਾ ਉਹ ਮੌਰਗੇਜ ਇਨਵੈਸਟਮੈਂਟ ਐਂਟੀਟੀਜ਼ ਦਾ ਕਲਰ ਹੈਗਾ। ਤੇ ਜਿਹੜਾ ਕੁਆਟਰ 3 ਦੇ ਵਿੱਚ 73.93% ਜਿਹੜਾ ਲੋਨ ਆਊਟਸਟੈਂਡਿੰਗ ਹੈਗਾ ਉਹ ਚਾਰਟਰਡ ਬੈਂਕਸ ਦਾ, ਤੇ 20.71 ਜਿਹੜਾ ਉਹ ਕ੍ਰੈਡਿਟ ਯੂਨੀਅਨ ਨੂੰ ਓਨ ਕਰਦੇ ਲੋਕੀ। ਤੇ ਉਸ ਤੋਂ ਇਲਾਵਾ MFC ਇੰਸ਼ੋਰੈਂਸ ਐਂਡ ਟਰਸਟ ਕੰਪਨੀ ਨੂੰ 3.90 ਥੋੜ੍ਹਾ ਹੀ ਹੈ, ਤੇ MI ਸਿਰਫ 1.46% ਦੇ ਨੇੜੇ ਤੇੜੇ ਹੀ ਲੋਕੀ ਇਹਨੂੰ ਉਹ ਕਰਦੇ ਆ, ਇੰਨੇ ਪੈਸੇ ਉਹਨਾਂ ਨੂੰ ਦੇਣੇ ਆ। ਇਹ ਡੇਟਾ ਤੁਹਾਡੇ ਲਈ ਕਿੰਨਾ ਕੁ ਯੂਜ਼ਫੁਲ ਹੈ, ਇਹ ਡਿਪੈਂਡ ਤੁਸੀਂ ਉਹਨੂੰ ਕਿੱਦਾਂ ਅਪਲਾਈ ਕਰਨਾ ਚਾਹੁੰਦੇ ਹੋ। ਦੂਸਰੇ ਪਾਸੇ ਜਿਹੜਾ ਇਸ ਤੋਂ ਅੱਗੇ ਇਹ ਤੁਸੀਂ ਸਕਰੀਨ ਤੇ ਡੇਟਾ ਦੇਖ ਰਹੇ ਹੋ ਉਹ ਬੇਸਿਕਲੀ ਤੁਹਾਡਾ ਸ਼ੋ ਕਰਦਾ ਕਿ ਤੁਹਾਡੇ ਜਿਹੜੀ ਮਾਰਕੀਟ ਹੈਗੀ ਆ ਉਹ ਕਿੱਦਾਂ ਦੀ ਹੈਗੀ ਆ। ਇਹਦੇ 'ਚ ਮੈਂ ਤੁਹਾਨੂੰ ਇਹ ਡੇਟਾ ਜਿਹੜਾ ਐਕਸਪਲੇਨ ਕਰਦਾ ਕਿ ਇਹਦੇ 'ਚ ਡੇਟਾ ਸ਼ੋ ਕੀ ਕਰਦਾ। ਸੋ ਇਹ ਤੁਹਾਡੀ ਸਕਰੀਨ ਦੇ ਉੱਤੇ ਜੋ ਤੁਸੀਂ ਚਾਰਟ ਦੇਖ ਰਹੇ ਹੋ ਇਟ ਇਜ਼ ਸੈਲਫ ਐਕਸਪਲੇਨੇਟਰੀ। ਬੇਸਿਕਲੀ ਡਿਸਟਰੀਬਿਊਸ਼ਨ ਹੈਗੀ ਆ ਮੌਰਗੇਜ ਇਨਕਰੀਜ਼ਿਸ ਦੀ। ਤੁਸੀਂ ਦੇਖ ਰਹੇ ਹੋ ਕਿ ਪਰਚੇਜ਼ ਆਫ ਪ੍ਰੋਪਰਟੀ ਵਾਸਤੇ ਕੁਆਟਰ 3 ਦੇ ਵਿੱਚ $84.6 ਬਿਲੀਅਨ ਦੀ ਮੌਰਗੇਜ ਲਿੱਤੀ ਗਈ ਆ, ਤੇ ਰੈਨੇਬਲ ਐਂਡ ਰੀਫਾਈਨੈਂਸ ਜਿਹੜਾ ਹੈਗਾ ਉਹ $93.5 ਬਿਲੀਅਨ ਦੇ ਨੇੜੇ ਤੇੜੇ ਡਿਮਾਂਡ 'ਚ ਰਿਹਾ। ਠੀਕ ਹੈ ਨਾ ਜੀ। ਉਸ ਤੋਂ ਅੱਗੇ ਗੱਲ ਕਰੀਏ ਕਿ ਜਿਹੜਾ ਡੇਟਾ ਤੁਹਾਡੇ ਇਸ ਸਕਰੀਨ ਦੇ ਉੱਤੇ ਹੁਣ ਫੇਰ ਸ਼ੋ ਕਰਦਾ, ਆਈ ਹੋਪ ਕਿ ਮੈਂ ਇਹਨੂੰ ਰਿਪੀਟ ਨਾ ਕਰ ਦਿੱਤਾ ਹੋਏ। ਸੋ ਨਹੀਂ, ਡਿਸਟਰੀਬਿਊਸ਼ਨ ਆਫ ਲੋਨ ਇਨ ਏਰੀਅਰਸ ਇਹਦੇ 'ਚ ਕੰਸਿਸਟ ਆਫ ਸਰਵੇ ਆਫ ਨॉन ਬੈਂਕ ਮੌਰਗੇਜ ਲੈਂਡਰਸ ਓਨਲੀ, ਜਿਹੜਾ ਕਿ 19% ਓਵਰਆਲ ਮਾਰਕੀਟ ਦਾ ਸ਼ੇਅਰ ਹੈਗਾ। ਸੋ ਇਹ ਡੇਟਾ ਅਸੀਂ ਹੁਣ ਸਾਡਾ ਟਾਈਮ ਜਿਹੜਾ ਪੂਰਾ ਹੋ ਗਿਆ, ਪਰ ਅਸੀਂ ਤੁਹਾਡੇ ਨਾਲ ਇਹ ਸਾਂਝਾ ਜ਼ਰੂਰ ਕਰਨਾ ਚਾਹਾਂਗੇ। ਕੱਲ੍ਹ ਤੁਹਾਡੇ ਨਾਲ ਬਹਿ ਕੇ ਇਹ ਡੇਟਾ ਬਿਲਕੁਲ ਡਿਟੇਲ ਨੈਕਸਟ ਟਾਈਮ ਜੋ ਬ੍ਰੌਡਕਾਸਟ ਸਾਡੀ ਹੋਣੀ ਹੈ ਤੁਹਾਨੂੰ ਇਹ ਡੇਟਾ ਅਸੀਂ ਸਾਂਝਾ ਕਰਾਂਗੇ। ਪਰ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਇਸ ਵਕਤ ਦੇਖ ਰਹੇ ਹੋ ਡੇਟਾ ਉਹ ਬੇਸਿਕਲੀ ਦੱਸਦਾ ਕਿ ਲੈਂਡਰ ਟਾਈਪ ਕਿਹੜੇ ਕਿਹੜੇ ਤਰ੍ਹਾਂ ਦੇ ਹੈਗੇ ਆ। ਬੈਂਕ ਜਿਹੜੇ ਆ 37% ਮੌਰਗੇਜ ਓਨ ਕਰਦੇ ਆ। ਕ੍ਰੈਡਿਟ ਯੂਨੀਅਨ ਜਿਹੜੀਆਂ ਹੈਗੀਆਂ ਨੇ ਉਹ 4% ਦੇ ਨੇੜੇ ਤੇੜੇ ਓਨ ਕਰਦੀਆਂ। ਇੰਸ਼ੋਰੈਂਸ ਕੰਪਨੀ ਜਿਹੜੀਆਂ ਨੇ ਉਹ 18% ਕਰਦੀਆਂ। ਸੋ ਇਹ ਸਾਰਾ ਜਿਹੜਾ ਚਾਰਟ ਹੈ ਪਾਈ ਚਾਰਟ ਉਹਦੀ ਬ੍ਰੇਕਡਾਊਨ ਤੁਹਾਡੇ ਸਾਹਮਣੇ ਰੱਖੀ ਗਈ ਹੈ। ਅਸੀਂ ਇਹਨੂੰ ਥੋੜ੍ਹਾ ਡਿਟੇਲ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗੇ। ਪ੍ਰੋਗਰਾਮ ਸਾਡਾ ਤਕਰੀਬਨ ਟਾਈਮ ਸਾਡਾ ਹੋ ਗਿਆ, ਸਾਨੂੰ ਆਗਿਆ ਲੈਣੀ ਪੈਣੀ ਹੈ ਜਸਟ ਟੂ ਮੇਕ ਸ਼ੋਰ ਕਿ ਤੁਸੀਂ ਆਪਣਾ ਟਾਈਮ ਯੂਜ਼ਫੁਲ ਤਰੀਕੇ ਨਾਲ ਵਰਤ ਸਕੋ। ਸੋ ਅਸੀਂ ਤੁਹਾਡੇ ਨਾਲ ਹੁਣ ਮੰਡੇ ਨੂੰ ਜੁੜਾਂਗੇ। ਅੱਜ ਲਈ ਇੰਨਾ ਹੀ, ਅਤੇ ਅਸੀਂ ਤੁਹਾਨੂੰ ਕਹਾਂਗੇ ਕਿ ਤੁਸੀਂ ਈਸਟਰ ਦਾ ਆਨੰਦ ਲਵੋ। ਈਸਟਰ ਵੀਕਐਂਡ ਚੱਲ ਰਿਹਾ, ਸੋ ਕੱਲ੍ਹ ਨੂੰ ਈਸਟਰ ਆ, ਅਤੇ ਤੁਸੀਂ ਸਾਰੇ ਜਿਹੜੇ ਮੰਨਦੇ ਹੋ ਰੱਬ ਕਰੇ ਤੁਹਾਡਾ ਇਹ ਈਸਟਰ ਬੜਾ ਚੰਗਾ ਗੁਜ਼ਰੇ ਅਤੇ ਤੁਸੀਂ ਖੁਸ਼ੀਆਂ ਮਾਣੋ। ਸਤਿ ਸ੍ਰੀ ਅਕਾਲ।